4 रुपया का, साढ़े 4 रुपये का साढ़े 4 रुपये लड़ के लिया। अच्छा जी। एक दूसरा बैल चंगा सोहना सगा कद काठ वाला बहुत चंगा सगा, हाँ जी, वो लै के दिता। उस तो बाद फिर एक सगा जी मेला कृष्णीला। अच्छा, वो पिंड शहर कितने से जी? वो रोहू पिंड सगा जी, रोहू पिंड जी, सातों पांच मील दे नवें शहर तो पांच मील मुकाबला हो गया जी भागड़ तो जखीरा। अच्छा जी। 18 मरबे भागड़ तो जखीरा जी 61 वाली 60 वाली सड़क है जी, 60 सड़क नहर आ रही है। अच्छा जी। नहर दे नाल नाल ओ कच्ची सी। अच्छा अच्छा जी, नहर होंदी है जखीरे दे नाल, नहर दे उत्ते उत्ते। हां 18 मरबे सफर। बिस्मिल्लाहिर्रहमानिर्रहीम, अस्सलाम वालेकुम नाजरीन, तुसी वेख रहे हो शहीन ऑफ एशिया ते मैं तुहाडा मेज़बान शहबाज शहीन। तो इस वेले जी असी लेंदे पंजाब पाकिस्तान जिला टोबा टेक सिंह दा इलाका जी रजाना 286 गाहबे सेठ वाला उत्ते असी मौजूद हाँ जी। इत्थे जिला टोबा टेक सिंह दी जानी ते पहचानी शख्सियत और पंजाब सकाफत दे कोई भी रंग होवे उनू पब्बां भार हो के प्रमोट करते हैं। इन्वेस्टर आ, प्रमोटर आ जनाब चौधरी अरशद भोला साहिब, डायरैक्टर अल जन्नत गार्डन एंड अल जन्नत फिलिंग स्टेशन कमालिया रोड रजाना। उन्होंने खसूसी मार्फत के उत्ते इस वेले जी असी राणा शरीफ साहब के कोल पहुंचे जी। ये अरशद भोला साहब उन्हों की ख्वाहिश कि उन्हों का एक साढ़े नाल मुहब्बत अंदाज उन्हों का इसरार सीगा कि तुसीं राणा शरीफ साहब का जी बैल दे मुतलका इंटरव्यू करो। और इन्हां तो पहला इस तो पहले भी एक असी राणा साहब दी नाल वीडियो बना चुके हैं जिहदे विच असी पार्टीशन दे बारे राणा साहब ने अपना वंड दा वेला सारा शेयर किया सीगा। ते हुण बिलखसूस जी चौधरी अरशद भोला साहब उन्हां दी खसूसी फरमाइश दे उत्ते जी असी इह रिकॉर्ड कर रहे हैं जी प्रोग्राम शकीन पंजाबी शकीन बोलदां दे। ते इहदे विच जी असी तुहाडी मुलाकात करवा रहे हैं पंजाब पाकिस्तान दे खास वारे पाकिस्तान बैर रेस दे विच एक मन्या परमन्या ना और असी फादर ऑफ रेस भी कहिए तो ये भी गल गलत नहीं होगी। और पाकिस्तान दा मान ने, पाकिस्तान दा सरमाया और पंजाब सकाफत दे लाड़े ने बड़ा जम के इन्होंने शौक किया और निघे सुभा दे और सुलझे हुए तरीके दे नाल इन्होंने अपना शौक किया। साढ़े नाल मौजूद ने जी पंजाब सकाफत दे शाहकार बाबा जी राणा शरीफ साहब जी रजाने वाले 286 गाहबे सेठ वाला। तो असी बाबे उन्हां नाल गलबात करने हैं कि इन्होंने शौक किस तरह स्टार्ट किया, कदों किया और किहड़े तरीके दे नाल इंडिया और पाकिस्तान दे विच किया जी। अस्सलाम वालेकुम जी। ਵਾਲੇਕੁਮ ਸਲਾਮ ਬਾਬਾ ਜੀ, ਕੀ ਹਾਲ ਹੈ ਜੀ? ਖੈਰੀਅਤ ਹੈ ਜੀ, ਠੀਕ ਹੈ ਬਾਬਾ ਜੀ, ਸਿਹਤ ਠੀਕ ਰਹਿੰਦੀ ਹੈ ਜੀ? ਵਧੀਆ ਜੀ, ਸਿਹਤ ਠੀਕ ਹੈ ਜੀ, ਬਿਲਕੁਲ ਗੁਜ਼ਾਰਾ ਕੀਤੀ ਫਿਰਨੀ ਹੈ ਅੱਲਾ ਦੀ ਜ਼ਾਤ ਕਰੇ ਜੀ। ਤੇ ਬਾਬਾ ਜੀ, ਆਪਾਂ ਬੈਲ ਸ਼ੌਕ ਦੀ ਗੱਲ ਕਰਨੇ ਆ। ਇਹ ਜਿਹੜਾ ਸ਼ੌਕ ਆ ਤੁਹਾਡੀ ਫੈਮਿਲੀ ਦੇ ਵਿੱਚ, ਜਦੋਂ ਤੁਸੀਂ ਇੰਡੀਆ 'ਚ ਰਹਿੰਦੇ ਸੀਗੇ ਉਦੋਂ ਸ਼ੌਕ ਸੀ ਜਾ ਕੇ ਪਾਕਿਸਤਾਨ 'ਚ ਆ ਕੇ ਆਇਆ ਜੀ? ਇਹ ਸ਼ੌਕ ਜਿਹੜਾ ਨਾ ਜੀ, ਮੇਰੀ ਨਜ਼ਰ 'ਚ ਇਹ ਆ ਕਿ ਉਸ ਵਕਤ ਸ਼ਾਇਦ ਮੈਂ 9 ਸਾਲ ਦੀ ਮੇਰੀ ਉਮਰ ਸੀ। ਅੱਛਾ ਜੀ। ਜਦੋਂ ਸਾਡੇ ਵੱਡੇ ਭਾਈ ਨੇ ਜਿਹੜਾ ਨਾ ਜੀ, ਸਾਡਾ ਜਿਹੜਾ ਵੱਡਾ ਭਾਈ ਸੀਗਾ, ਹਾਂਜੀ, ਸਾਰਿਆਂ ਤੋਂ ਵੱਡਾ, ਉਹਨਾਂ ਦਾ ਨਾਂ ਸੀ ਜੀ ਮੁਹੰਮਦ ਅਲੀ। ਅੱਛਾ ਜੀ। ਮੁਹੰਮਦ ਅਲੀ ਸਾਡਾ ਜਿਹੜਾ ਵੱਡਾ ਭਾਈ ਸੀਗਾ ਨਾ, ਹਾਂਜੀ, ਉਹਨੂੰ ਆਦਤ ਸੀਗੀ ਸਾਡੇ ਬਾਪ ਨਾਲ ਜਿਹੜੀ ਬਰਾਦਰੀ ਸੀਗੀ ਨਾ, ਹਾਂਜੀ, ਉਹ ਕਾਫੀ ਜ਼ਿਆਦਤੀਆਂ ਕਰਦੀ ਰਹੀ। ਠੀਕ ਜੀ। ਇਸ ਵਾਸਤੇ ਵੀ ਉਹਨਾਂ ਦੇ ਕੋਲ ਪੈਸੇ ਖੁੱਲ੍ਹੇ ਆਉਣ ਲੱਗ ਪਿਆ ਆਸਟ੍ਰੇਲੀਆ ਤੋਂ। ਉਦੋਂ ਤੁਹਾਡੇ ਬਾਪ ਦੀ ਉਮਰ ਸੀਗੀ ਤਕਰੀਬਨ 8 ਸਾਲ ਦੀ। ਅੱਛਾ ਜੀ। ਪੈਸੇ ਪੂਸੇ ਖੁੱਲ੍ਹੇ ਆਉਣ ਲੱਗ ਪਏ, ਮਕਾਨ ਖੁੱਲ੍ਹੇ, ਪੈਸੇ ਆਮ ਖੁੱਲ੍ਹੇ। ਜਿਹੜੇ ਸ਼ਰੀਕ ਸੀਗੇ ਨਾ, ਉਹ 4-5-6 ਘਰ ਸ਼ਰੀਕਾਂ ਦੇ ਸੀਗੇ, ਹਾਂਜੀ, ਉਹਨਾਂ ਨੇ ਜਦ ਦੇਖਣਾ ਸਾਡੇ ਬਾਪ ਦੀ ਬੇਇੱਜ਼ਤੀ ਕਰ ਲੈਣੀ। ਅੱਛਾ ਜੀ। ਉਹ ਸਾਡੇ ਵੱਡੇ ਭਾਈ ਦੇ ਜ਼ਿਹਨ 'ਚ ਆਉਂਦੀ ਗਈ। ਸਾਡਾ ਜਿਹੜਾ ਵੱਡਾ ਭਾਈ ਸੀਗਾ, ਉਹਦੇ ਜਿਹੜੇ ਨਾਨਕੇ ਸੀਗੇ ਨਾ, ਹਾਂਜੀ, ਉਹ ਵੱਜਦੇ ਸੀਗੇ ਲਾਠ ਮਾਰਾਂ ਦੇ। ਅੱਛਾ ਜੀ। ਸਿੱਖਾਂ ਨਾਲ ਵੀ ਲੜਾਈਆਂ, ਮੇਲਿਆਂ 'ਚ ਆਮ ਲੜਾਈਆਂ। ਉਹ ਲਾਠ ਮਾਰਾਂ ਦਾ ਬਰਨਾਲਾ ਪਿੰਡ ਸੀਗਾ ਜੀ। ਅੱਛਾ ਜੀ। ਬਰਨਾਲੇ ਨਾਨਕੇ ਸੀਗੇ, ਉਹ ਲਾਠ ਮਾਰਾਂ ਦੇ ਵੱਜਦੇ ਸੀਗੇ। ਉਹ ਹਰ ਮੇਲੇ 'ਚ ਲੜਾਈ ਲਾਠ ਮਾਰਾਂ ਦੀ ਸਿੱਖਾਂ ਨਾਲ ਹੁੰਦੀ ਸੀਗੀ। ਅੱਛਾ ਜੀ। ਉਹ ਬਾਈ ਸਾਡਾ ਜਦੋਂ ਬਾਈ ਦੀ ਉਮਰ ਹੋਈ ਨਾ ਜੀ, 7ਵੀਂ ਜਮਾਤ 'ਚ ਪੜ੍ਹਦਾ ਸਾ, 7-5-12 ਸਾਲ ਦੀ, 11-11 ਸਾਲ ਦੀ। ਉਸ ਵੇਲੇ ਜਿਹੜੇ ਜਿਹੜੇ ਬੰਦੇ ਨੇ ਸਾਡੇ ਬਾਪ ਦੇ ਨਾਲ ਵਾਅਦੇ ਕੀਤੇ ਸੀਗੇ ਨਾ, ਉਹ ਸਾਡੇ ਉਸ ਭਰਾ ਨੇ ਪੂਰੇ ਕੀਤੇ। ਅੱਛਾ ਜੀ। ਤੁਰੇ ਜਾਂਦੇ ਐਵੇਂ 2 ਸੋਟੇ ਮਾਰ ਦੇਣੇ ਕਿਸੇ ਬੰਦੇ ਸਿਆਣੇ ਨੂੰ। ਅੱਛਾ ਜੀ। ਉਹਨਾਂ ਦਾ ਇਹੀ ਕੰਮ ਰਿਹਾ, ਸਾਰੇ ਸ਼ਰੀਕਾਂ ਨੂੰ ਵਾਰੀ ਵਾਰੀ ਉਹਨੇ ਇਕੱਲੇ ਇਕੱਲੇ ਨੂੰ ਮਾਰਿਆ।
ਅਤੇ ਬਾਪ ਨੇ ਜਾ ਕੇ ਉਹਦੀ ਮਿੰਨਤਾਂ ਕਰਨੀਆਂ, ਤਰਲੇ ਕਰਨੇ, ਉਸ ਭੱਜਣਾ ਭੱਜ ਕੇ ਆਪਣੇ ਨਾਨਕੇ ਗੁਜ਼ਰ ਜਾਣਾ। ਅੱਛਾ ਜੀ। ਉਹ ਜਿਹੜੇ ਲਾਠ ਮਾਰ ਸੀਗੇ, ਅਖੀਰ ਉਹ ਜਦੋਂ ਬਾਪ ਦਾ ਇਹ ਹਾਲ ਦੇਖਿਆ ਨਾ, ਤਾਂ ਫਿਰ ਬਾਪ ਸਾਡੇ ਨੇ ਉਦੋਂ ਉਹਨਾਂ ਦੀ ਉਮਰ 8ਵੀਂ 9ਵੀਂ ਜਮਾਤ 'ਚ ਪੜ੍ਹਦੇ ਸੀਗੇ, ਉਹਨਾਂ ਨੂੰ ਬੈਲਾਂ ਵਾਲੇ ਪਾਸੇ ਪਾਇਆ। ਅੱਛਾ ਜੀ। ਵੀ ਤੂੰ ਮੁਹੰਮਦ ਲਈ ਵੇ ਬੈਲ ਲੈ ਲਾ, ਠੀਕ ਜੀ, ਬੈਲ ਭਜਾਇਆ ਕਰ। ਅੱਛਾ ਜੀ। ਉਦੋਂ ਇੱਕ ਬੈਠ ਕੇ ਲੈ ਕੇ ਦਿੱਤਾ 450 ਰੁਪਈਆਂ ਦਾ, 4.5 ਰੁਪਈਏ ਬੈਠ ਕੇ ਲਿਆ। ਅੱਛਾ ਜੀ। ਇੱਕ ਦੂਸਰਾ ਬੈਲ ਚੰਗਾ ਸੋਹਣਾ ਸੀਗਾ, ਕੱਦ ਕਾਠ ਵਾਲਾ ਬਹੁਤ ਚੰਗਾ ਸੀਗਾ, ਹਾਂਜੀ, ਉਹ ਲੈ ਕੇ ਦਿੱਤਾ 33 ਰੁਪਈਆਂ ਦਾ। ਅੱਛਾ ਜੀ। ਉਹ ਜਿਹੜਾ ਬੱਚਾ ਸੀਗਾ ਉਹ ਵੀ ਤਕੜਾ ਹੋ ਗਿਆ। ਅੱਛਾ ਜੀ। ਤੇਤੀਆਂ ਦਾ ਬਾਅਦ 'ਚ ਲਿਆ ਸੀ ਜੀ? ਤੇਤੀਆਂ ਦਾ ਉਹ ਬਾਅਦ 'ਚ ਲਿਆ। ਅੱਛਾ ਜੀ। ਉਦੋਂ ਤੱਕ ਉਹ ਜਿਹੜਾ ਬੱਚਾ ਸੀਗਾ ਨਾ 4.5 ਵਾਲਾ, ਉਹ ਵੀ ਜੋੜਨ ਦਾ ਹੋ ਗਿਆ। ਠੀਕ ਜੀ। ਜਿਹੜਾ 4.5 ਦਾ ਲਿਆ ਸੀ ਉਹ ਬੱਚਾ ਸੀਗਾ, ਉਹ ਬੱਚਾ ਸੀਗਾ। ਜਿਹੜਾ 33 ਦਾ ਲਿਆ ਉਹ ਪੂਰਾ ਬੈਲ ਸੀ, ਪੂਰਾ ਬੈਲ ਸੀਗਾ। ਅੱਛਾ ਜੀ। ਉਹਦੇ ਨਾਲ ਫਿਰ ਉਹ ਰਵਾ ਕੇ ਜਿਹੜਾ ਨਾ 4.5 ਰੁਪਈਏ ਵਾਲਾ, 4.5 ਰੁਪਈਏ ਵਾਲਾ, ਹਾਂਜੀ, ਉਹ ਵੀ ਚੰਗਾ, ਦੋਵਾਂ ਖੂਬਸੂਰਤ ਬੜੇ ਸੀਗੇ, ਬੱਗੇ ਰੰਗ ਸੀਗੇ। ਅੱਛਾ ਜੀ। ਉਹ ਸਾਡੇ ਬੜੇ ਭਾਈ ਨੇ ਭਜਾਉਣੇ ਸ਼ੁਰੂ ਕੀਤੇ। ਅੱਛਾ ਜੀ। ਅਖੀਰ 1-2 ਸਾਲ ਭਜਾਇਆ, ਹਾਂਜੀ, ਉਹ ਬੇੜਾ ਹਟਦਾ ਰਿਹਾ। ਅੱਛਾ ਜੀ। ਜੇਤ ਨਾ ਬਣਾਵੇ। ਫਿਰ ਦੂਸਰਾ ਬੈਲ ਲੁਧਿਆਣੇ ਜ਼ਿਲ੍ਹੇ 'ਚੋਂ ਹਿਸਾਰ ਦੇ ਬਾਰਡਰ ਦੇ ਕੋਲੋਂ, ਅੱਛਾ ਜੀ, ਇੱਕ ਮੰਡੀ ਲੱਗਦੀ ਸੀ, ਉੱਥੋਂ ਸਾਡੇ ਬਾਪ ਨੇ ਲਿਆ ਕੇ ਦਿੱਤਾ 105 ਰੁਪਈਆਂ ਦਾ, 105 ਰੁਪਏ ਦਾ ਤੇਲੇ ਰੰਗ ਦਾ ਬੈਲ ਸੀਗਾ ਜੀ, ਛੋਟੇ ਘਰ ਦਾ। ਅੱਛਾ ਜੀ। ਉਹ ਬੈਲ ਉਹਦੇ ਨਾਲ ਰਲਾਇਆ ਨਾ ਵੱਡੇ ਨਾਲ, ਹਾਂਜੀ, ਤਾਂ ਉਹ ਫਿਰ ਬਹੁਤ ਚੰਗੇ ਭੱਜਣ ਲੱਗ ਪਿਆ। ਅੱਛਾ ਜੀ। ਜਿਹੜਾ ਬਾਅਦ 'ਚ ਲਿਆ 105 ਰੁਪਏ ਦਾ ਜੀ, 105 ਦਾ, ਇਹ 33 ਵਾਲੇ ਦਾ ਨਾ ਜੋੜਿਆ ਜੀ, 33 ਵਾਲੇ ਨਾਲ, ਜਿਹੜਾ 4.5 ਵਾਲੇ ਸੀ ਉਹਨੇ ਕਾਰਡ ਨਹੀਂ ਕੱਢੀ, ਉਹਨੇ ਨਹੀਂ ਕਾਰਡ ਕੱਢੀ। ਅੱਛਾ, 33 ਵਾਲਾ ਕਿਹੜੀ ਕਰਨੀ 'ਤੇ ਸੀ ਬਾਬਾ ਜੀ, ਔਰ 105 ਵਾਲਾ ਕਿਹੜੀ ਕਰਨੀ 'ਤੇ ਲਾਉਂਦੇ ਸੀ? ਜਿਹੜਾ 33 ਵਾਲਾ ਸੀਗਾ ਨਾ ਜੀ, ਉਹ ਹੇਠਲੀ ਸਮ 'ਤੇ ਜੁੜਦਾ ਸੀਗਾ। ਅੱਛਾ ਜੀ। ਉਹਦੇ ਸਿੰਘ ਸੀਗੇ ਚੱਪੇ। ਅੱਛਾ ਜੀ। ਚੱਪੇ ਸਿੰਘ ਸੀਗੇ, ਚੱਪੇ ਸਿੰਘ ਸੀ। ਦੂਸਰਾ ਜਿਹੜਾ ਸੀਗਾ ਉਹਦੇ ਨਾਰੇ ਸਿੰਘ 'ਤੇ, ਅੱਛਾ ਜੀ, ਬਹੁਤ ਖੂਬਸੂਰਤ ਸਾ ਤੇਲਾ ਰੰਗ ਦਾ ਉਹਦਾ, ਜਿਹੜਾ ਬਾਅਦ 'ਚ ਲਿਆ ਸੀ, ਜਿਹੜਾ ਬਾਅਦ ਉੱਪਰਲੀ ਕੰਨੀ 'ਤੇ ਲਾਉਂਦੇ ਸੀ, ਉੱਪਰਲੀ ਕੰਨੀ ਜੋੜਿਆ ਉਹ। ਉਹ ਫਿਰ ਫੇਰਨੇ ਸ਼ੁਰੂ ਕੀਤੇ। ਅੱਛਾ ਜੀ। ਉਹ ਅੱਛੇ ਦੌੜਨ ਲੱਗ ਪਏ। ਅੱਛਾ ਜੀ। ਉਹਨਾਂ ਨੇ ਫਿਰ 4 ਦੌੜਾਂ ਜਿਹੜੀਆਂ ਨਾ ਲਗਾਤਾਰ ਉਹਨਾਂ ਦੋਹਾਂ ਨੇ ਜਿੱਤੀਆਂ। ਅੱਛਾ ਜੀ। ਉਸ ਵਕਤ ਮੁਕਾਬਲੇ ਸੀਗੇ ਜੀ ਕਿ ਨਵੇਂ ਸ਼ਹਿਰ ਅਰਾਈ ਹੁੰਦੇ ਸੀਗੇ, ਨਵਾਂਸ਼ਹਿਰ ਗੁਜਰਪੁਰਾ ਸਾਡਾ ਲੁਧਿਆਣੇ ਦਾ ਸੀਗਾ ਨਵਾਂਸ਼ਹਿਰ ਜੀ, ਨਵਾਂਸ਼ਹਿਰ ਤਹਿਸੀਲ ਸੀ, ਹਾਂਜੀ, ਜ਼ਿਲ੍ਹਾ ਲੁਧਿਆਣੇ ਦੀ, ਨਹੀਂ ਜਲੰਧਰ ਦੀ, ਜਲੰਧਰ ਦੀ ਤਹਿਸੀਲ ਸੀ, ਹਾਂਜੀ, ਉੱਥੇ ਜਿੱਥੇ ਜੀ ਅਰਾਈ। ਅੱਛਾ ਜੀ। ਭੁੱਲਾ, ਦੁੱਲਾ ਅਤੇ ਗੌਸਾ, ਹਾਂਜੀ, ਤਿੰਨ ਭਰਾ ਉਹ ਸ਼ੌਕ ਕਰਨ ਲੱਗੇ ਜੀ, ਉਹਨਾਂ ਨੇ ਫਿਰ 2 ਬੈਲ ਲੈ ਕੇ ਨਾਲ ਉਹਨਾਂ ਨੇ ਲੱਗਣਾ। ਅੱਛਾ ਜੀ। ਹਰ ਦੌੜ 'ਚ ਤੁਹਾਡੇ ਮੁਕਾਬਲੇ ਭੱਜਣਾ ਜੀ ਉਹਨਾਂ ਨੇ, ਮੁਕਾਬਲੇ ਭੱਜਣਾ। ਉਸ ਵਕਤ ਇਹ ਸੀਗਾ ਜੀ, ਗੱਡੀਆਂ ਹੁੰਦੀਆਂ ਸੀਗੀਆਂ 15-20। ਅੱਛਾ ਜੀ। ਦੌੜਾਂ ਹੁੰਦੀਆਂ ਸੀਗੀਆਂ 3 ਜਗ੍ਹਾ, ਹਾਂਜੀ, ਇੱਕ ਸੀ ਜੀ ਕਰਿਆਮ ਦਾ ਮੇਲਾ। ਅੱਛਾ ਜੀ। ਕਰਿਆਮ ਪਿੰਡ ਸੀਗਾ ਨਵੇਂ ਸ਼ਹਿਰ ਤੋਂ 3.5 ਮੀਲ, ਉੱਥੇ ਕਾਫੀ ਗੱਡੀਆਂ ਇਕੱਠੀਆਂ ਹੋ ਜਾਂਦੀਆਂ ਸੀਗੀਆਂ। ਦੌੜ ਦਾ ਇਹ ਸੀਗਾ ਵੀ ਜਿਹੜੇ ਬਾਲ ਜਿੱਤੇ ਹੋਏ ਨਾ, ਹਾਂਜੀ, ਜਿੱਤਣ ਵਾਲੇ ਜਿਸ ਵੇਲੇ ਜੋੜਨ ਉਹਨਾਂ ਦੇ ਮਗਰ ਬਾਕੀ ਸਾਰਿਆਂ ਨੇ ਜੋੜਨਾ, ਠੀਕ ਜੀ, ਉਹਦੇ ਮਗਰ। ਫਿਰ ਉਹ 3.5 ਮੀਲ ਦੀ ਸੜਕ ਬਾਬਾ ਖੁੱਲ੍ਹੀ ਸੀ। ਅੱਛਾ ਜੀ। ਉੱਥੇ ਮੁਕਾਬਲਾ ਹੋਣਾ ਜੀ, ਉਹ ਸਾਡੇ ਬੈਲ ਜਿੱਤ ਲੈਂਦੇ ਸੀਗੇ। ਅੱਛਾ ਜੀ। ਉਹ ਸਫ਼ਰ ਕਿੰਨਾ ਹੁੰਦਾ ਸੀ ਜੀ ਦੌੜ ਦਾ? ਉਹ ਤਕਰੀਬਨ ਖੇਤ ਕਿੰਨੇ ਮੀਲ ਜੀ? ਤਕਰੀਬਨ 3 ਮੀਲ। 3 ਮੀਲ ਹੁੰਦਾ ਸੀ ਜੀ। 3 ਮੀਲ ਤੋਂ ਵੀ ਪੂਰਾ ਮੁਰੱਬਾ 2 ਘੱਟ ਹੋਣਗੇ। ਅੱਛਾ ਜੀ। ਕਰਿਆਮ ਦਾ, ਠੀਕ ਜੀ, ਉਹ ਦੌੜ ਦੌੜਨੀ ਜੀ, ਉਹ ਸਾਡੇ ਬੈਲਾਂ ਨੇ ਜਿੱਤਣੀ। ਅੱਛਾ ਜੀ। ਉਸ ਤੋਂ ਬਾਅਦ ਫਿਰ ਇੱਕ ਸੀਗਾ ਜੀ ਮੇਲਾ ਕ੍ਰਿਸ਼ ਲੀਲਾ। ਅੱਛਾ ਜੀ। ਉਹ ਪਿੰਡ ਸ਼ਹਿਰ ਕਿੱਥੇ ਸੀ ਜੀ? ਉਹ ਰਹੋਂ ਪਿੰਡ ਸੀਗਾ ਜੀ। ਰਹੋਂ ਪਿੰਡ ਜੀ। 7-5 ਮੀਲ ਦੇ, ਨਵੇਂ ਸ਼ਹਿਰ ਤੋਂ 5 ਮੀਲ ਦੇ ਫਾਸਲੇ ਦੇ। ਅੱਛਾ ਜੀ। ਸੱਤ
ਸਤਕਮੀਲ ਸੀਗਾ। ਅੱਛਾ ਜੀ। ਨਵੇਂ ਸ਼ਹਿਰ ਤੋਂ 5 ਮੀਲ ਦਾ ਫਾਰਮ। ਤੁਹਾਡਾ ਬਾਬਾ ਜੀ ਨਵੇਂ ਸ਼ਹਿਰ ਦੇ ਲਾਗੇ ਕਿਹੜਾ ਪਿੰਡ ਸੀਗਾ? ਮਹਾਲੋਂ। ਤੁਸੀਂ ਮਹਾਲੋਂ ਦੇ ਸੀਗੇ? ਮਹਾਲੋਂ ਜਿਹੜਾ ਨਾ। ਸਹੀ ਜੀ। ਉਹ ਤਕਰੀਬਨ 6 ਮਰੱਬੇ। ਅੱਛਾ ਜੀ। ਜਿਹੜੇ ਸਾਡੇ ਇੱਥੇ ਮਰੱਬੇ ਹੈ ਨਾ। ਹਾਂਜੀ। ਉਹ 6 ਮਰੱਬੇ ਸਫ਼ਰ ਸੀਗਾ ਨਵੇਂ ਸ਼ਹਿਰ, ਨਵੇਂ ਸ਼ਹਿਰ ਤੋਂ ਮਹਾਲੋਂ ਦਾ। ਠੀਕ ਜੀ। ਉੱਥੇ ਨਵੇਂ ਸ਼ਹਿਰ ਤੱਕ ਹੀ ਦੌੜਦੇ ਸੀਗੇ। ਅੱਛਾ ਜੀ। ਉਹ ਫਿਰ ਕਿਰੇ ਸ਼ਰੀਰ ਦਾ ਮੇਲਾ ਲੱਗਦਾ ਸੀ ਰੋਹੋਂ। ਅੱਛਾ ਜੀ। ਸਿਆਲ ਦਾ ਮੌਸਮ ਹੁੰਦਾ ਸੀਗਾ, ਪਰ ਸਿਆਲ ਦਾ। ਅੱਛਾ ਜੀ। ਉੱਥੇ ਜਾਣਾ, ਉੱਥੇ ਵੀ ਕਾਫੀ ਗੱਡੀਆਂ ਹੋ ਜਾਣੀਆਂ। ਜਦੋਂ ਸਾਡੇ ਬੈਲ ਜੋੜਨੇ ਨਾ, ਉਹਦੇ ਮਗਰੇ ਬਾਕੀਆਂ ਨੇ ਜੋੜਨੇ। ਅੱਛਾ ਜੀ। ਉਹ ਦੌੜ ਵੀ ਜਿੱਤਦੇ। ਹਾਂਜੀ। ਉਸ ਤੋਂ ਬਾਅਦ ਫਿਰ ਇੱਕ ਦੌੜ ਹੁੰਦੀ ਸੀਗੀ ਜੀ ਵਿਸਾਖੀ ਦੀ। ਅੱਛਾ ਜੀ। ਚੇਤ ਔਰ ਪਹਿਲੀ ਵਿਸਾਖ, ਵਿਸਾਖ ਦੇ ਕਣਕਾਂ ਦੀ ਵਢਾਈ ਦੇ, ਕਣਕਾਂ ਦੀ ਵਢਾਈ ਦਿੰਦੇ। ਉਹ ਵਿਸਾਖ ਉਦੋਂ ਵਾਢੀ ਸ਼ੁਰੂ ਹੋ ਜਾਂਦੀ ਸੀ। ਅੱਛਾ ਜੀ। ਉਹ ਦੌੜ ਹੁੰਦੀ ਸੀ ਜੀ 9 ਮੀਲ ਦੀ। ਅੱਛਾ ਜੀ। ਰੋਹੋਂ ਤੋਂ 4 ਮੀਲ ਅੱਗੇ ਦਰਿਆ ਸੀਗਾ ਜੀ। ਅੱਛਾ। ਉਹ ਦਰਿਆ ਕਿਹੜਾ ਬਾਬਾ ਜੀ? ਰਾਵੀ ਸਤਲੁਜ। ਸਤਲੁਜ, ਸਤਲੁਜ ਸੀਗਾ ਜੀ। ਅੱਛਾ ਜੀ। ਸਤਲੁਜ ਦਰਿਆ ਬਹੁਤ ਵੱਡਾ ਸੀਗਾ। ਠੀਕ ਜੀ। ਸਤਲੁਜ ਦਰਿਆ ਤੋਂ ਜਾ ਕੇ ਭੱਜਣਾ, ਉੱਥੇ ਕੋਈ ਜਗ੍ਹਾ ਇੱਕ ਸੀਗੀ ਕੋਈ ਸਾਫ਼ ਸੁਥਰੀ, ਹਾਂਜੀ, ਜਿੱਥੇ ਔਰਤਾਂ ਅਤੇ ਮਰਦ, ਹਾਂਜੀ, ਕਾਫ਼ੀ ਜਾਂਦੇ ਸੀਗੇ ਵਿਸਾਖੀ ਨਾਲ, ਵਿਸਾਖੀ ਨਾਣੇ, ਹਾਂਜੀ, ਹਿੰਦੂਆਂ ਦਾ ਅਸਰ ਜ਼ਿਆਦਾ ਉਹ। ਠੀਕ ਜੀ। ਉਹ ਔਰਤਾਂ ਨੇ ਪਰਦਾ ਇੱਕ ਪਾਸੇ ਕੀਤਾ ਹੁੰਦਾ ਸੀਗਾ। ਅੱਛਾ ਜੀ। ਅਤੇ ਮਰਦਾਂ ਦਾ ਉੱਦਾਂ ਖੁੱਲ੍ਹੇ ਦਰਿਆ 'ਚ, ਪੱਤਣ ਵੀ ਕੋਈ ਸਾਫ਼ ਸੀਗਾ ਉਹ। ਸਹੀ ਜੀ। ਉੱਥੋਂ ਜਾ ਕੇ ਬੈਲ ਦੌੜਨੇ ਜੀ। ਹਾਂਜੀ। 4 ਮੀਲ ਸੀਗਾ ਮੂਹਰੇ ਰਹੋਂ, ਰਹੋਂ ਰਹੋਂ ਤੋਂ 5 ਮੀਲ ਸੀਗਾ ਨਵਾਂ ਸ਼ਹਿਰ, ਨਵਾਂ ਸ਼ਹਿਰ। ਉਹ 9 ਮੀਲ ਦੀ ਦੌੜ ਦੌੜਨੀ। ਅੱਛਾ ਜੀ। ਉਹ ਦੌੜ ਵੀ ਸਾਡੇ ਬੈਲਾਂ ਨੇ ਜਿੱਤਣੀ। ਠੀਕ ਜੀ। ਅਗਲਾ ਸਾਲ ਆਇਆ ਅਤੇ ਫਿਰ ਇਹ 3 ਦੌੜਾਂ ਜਿੱਤਣੀਆਂ। ਅੱਛਾ ਜੀ। ਸਾਡੇ ਬੈਲਾਂ ਨੇ। ਠੀਕ ਜੀ। ਅਤੇ ਫਿਰ ਉਸ ਤੋਂ ਬਾਅਦ ਜੀ ਪਾਕਿਸਤਾਨ ਦੇ ਵਿੱਚ ਵੀ ਮੁਹੰਮਦ ਅਲੀ ਸਾਹਿਬ ਤੁਹਾਡੇ ਨਾਲ ਆਏ ਜੀ? ਨਾ ਜੀ। ਹਾਂਜੀ। ਉਹ ਫਿਰ ਸਾਡੇ ਉਹ ਵੱਡੇ ਭਰਾ ਸੀਗੇ। ਹਾਂਜੀ। ਉਹ ਵੀ ਸ਼ਹੀਦ ਹੋ ਗਿਆ ਉੱਥੇ। ਅੱਛਾ ਜੀ। ਉਸ ਤੋਂ ਛੋਟਾ ਨਿਆਜ਼ ਸੀਗਾ ਜੀ। ਹਾਂਜੀ ਹਾਂਜੀ। ਉਹਦੀ ਨਵੀਂ ਨਵੀਂ ਸ਼ਾਦੀ ਹੋਈ ਸੀਗੀ। ਹਾਂਜੀ ਹਾਂਜੀ। ਉਹਦੇ ਵੀ ਰੱਬ ਨੇ ਇੱਕ ਬੱਚਾ ਦਿੱਤਾ ਜੀ ਇਨਕਲਾਬ ਦੇ ਦੌਰਾਨ 'ਚ, ਉਹ ਵੀ ਉੱਥੇ ਸ਼ਹੀਦ ਹੋ ਗਿਆ ਜੀ। ਅੱਛਾ ਜੀ। ਸਾਡਾ ਬਾਪ ਸੀਗਾ ਉਹ ਵੀ ਉੱਥੇ ਸ਼ਹੀਦ ਹੋ ਗਿਆ ਜੀ। ਤਿੰਨ ਚੌਥਾ ਇੱਕ ਸਾਡਾ ਹੋਰ ਛੋਟਾ ਭਰਾ ਸੀਗਾ ਮੇਰੇ ਤੋਂ ਵੱਡਾ ਸਾ, ਉਹ ਵੀ ਉੱਥੇ ਸ਼ਹੀਦ ਹੋ ਗਿਆ। 4 ਬੰਦੇ ਜਵਾਨ ਸਾਡੇ ਉਹ ਸ਼ਹੀਦ ਹੋ ਗਏ। ਅਤੇ ਫਿਰ ਇੱਧਰ ਆ ਕੇ ਪਾਕਿਸਤਾਨ 'ਚ ਸ਼ੌਕ ਤੁਸੀਂ ਕੀਤਾ ਜੀ ਸਟਾਰਟ? ਪਾਕਿਸਤਾਨ 'ਚ ਆ ਕੇ ਮੈਂ ਸ਼ੌਕ ਸਟਾਰਟ ਕੀਤਾ ਜੀ, ਉਹ ਵੀ ਐਵੇਂ ਕਿਸੇ ਵਜ੍ਹਾ ਤੋਂ। ਵਜ੍ਹਾ ਕੀ ਬਣੀ ਜੀ? ਉਹ ਵਜ੍ਹਾ ਇਹ ਬਣੀ ਜੀ, ਹਾਲਾਤ ਸਾਡੇ ਜਿਹੜੇ ਆ ਨਾ ਬਹੁਤ ਨਾਸਾਜ਼ਗਾਰ ਹੋ ਗਏ। ਅਸੀਂ ਜਦੋਂ ਘਰੋਂ ਨਿਕਲੇ ਹਾਂ ਨਾ, ਸਾਡੇ ਕਿਸੇ ਪਿੰਡ ਦੇ ਬੰਦੇ ਦੇ ਗਲ ਕੱਪੜਾ ਸਬੂਤਾ ਨਹੀਂ ਸੀਗਾ। ਉਹ 2 ਦਿਹਾੜੇ 3 ਦਿਹਾੜੇ ਲੜਾਈ ਦੇ ਵਿੱਚ ਕੱਪੜੇ ਵੀ ਗਲ ਪਚ ਗਏ, ਸਭ ਜ਼ਖਮੀ ਹੋਏ ਉਹ ਬੰਦੇ ਬਹੁਤ। ਉਹ ਤੁਹਾਨੂੰ ਵੀ ਸ਼ਾਇਦ ਮੈਂ ਦੱਸਿਆ ਸੀਗਾ। ਹਾਂਜੀ ਹਾਂਜੀ। ਪਹਿਲੇ ਆਪਣੀ ਇਸ ਟੋਪਿਕ ਦੀ ਵੀਡੀਓ ਬਣੀ ਹੈ ਸਾਰੀ, ਪਾਰਟੀਸ਼ਨ ਦੀ ਜਦੋਂ ਵੰਡ ਹੋਈ ਜੀ ਕਿੱਦਾਂ ਕਿੱਦਾਂ ਹੋਈ। ਹਾਂ ਵੀ 1100 ਬੰਦਾ ਸ਼ਹੀਦ ਹੋਇਆ। ਹਾਂਜੀ ਹਾਂਜੀ। 1400 ਬੰਦਾ ਜ਼ਖਮੀ ਸੀਗਾ। ਉਸ ਤੋਂ ਬਾਅਦ ਫਿਰ ਉੱਥੋਂ ਹਿੰਦੁਸਤਾਨ ਦਾ ਇੰਟਰਵਿਊ ਆਇਆ ਜੀ ਇੱਕ ਚਮਾਰ ਦਾ। ਉਸ ਚਮਾਰ ਨੇ ਦੱਸਿਆ ਉੱਥੇ ਮੇਰੇ ਭਾਣਜੇ ਦੇ ਕੋਲ ਹੈ ਜੀ, ਉਹ ਉੱਧਰ ਲਾਓ ਇੰਟਰਵਿਊ ਦਾ। ਉਸ ਚਮਾਰ ਦੱਸਿਆ ਜੀ ਕਿ ਮੇਰਾ ਬਾਪ ਜਿਹੜਾ ਨਾ ਉਹ ਸ਼ਰੀਫ ਦਾ ਹਾਣੀ ਸੀਗਾ। ਅੱਛਾ ਜੀ। ਤੁਹਾਡੇ ਹਾਣ ਦਾ ਸੀ? ਹਾਂ। ਉਹ ਸਾਡੇ ਨਾਲਿਆਂ 'ਚ ਮਾਲ ਲਈ ਸੀ। ਅੱਛਾ ਜੀ। ਆ ਮੁੰਗਲੀਆਂ ਫੇਰਨੀਆਂ, ਮੂਧਕਰ ਚੁੱਕਣੇ, ਛਾਲਾਂ ਮਾਰਨੀਆਂ, ਉਹ ਸਾਡੀ ਹਵੇਲੀ ਜਗ੍ਹਾ ਬਣੀ ਹੋਈ ਸੀਗੀ ਜੀ। ਜਦੋਂ ਪਾਕਿਸਤਾਨ ਆ ਗਏ ਜੀ ਤੁਸੀਂ? ਹਾਂਜੀ। ਪਾਕਿਸਤਾਨ ਆ ਕੇ ਤੁਸੀਂ ਬੈਲ ਦਾ ਸ਼ੌਕ ਜੀ ਕਦੋਂ ਸ਼ੁਰੂ ਕੀਤਾ ਜੀ? ਸਭ ਤੋਂ ਪਹਿਲਾਂ ਜੀ ਕਿਹੜਾ ਬੈਲ ਲਿਆ ਘਰ ਦਾ ਸੀ ਕਿ ਮੁੱਲ ਲਿਆ ਸੀ? ਕਿਸ ਤਰ੍ਹਾਂ ਸ਼ੌਕ ਸ਼ੁਰੂ ਕੀਤਾ ਜੀ ਪਾਕਿਸਤਾਨ 'ਚ ਆ ਕੇ? ਸ਼ੌਕ ਇਸ ਤਰ੍ਹਾਂ ਸ਼ੁਰੂ ਹੋਇਆ ਜੀ, ਉਸ ਵਕਤ ਮੇਰੀ ਉਮਰ ਤਕਰੀਬਨ 49 ਸੀਗਾ ਜੀ। ਅੱਛਾ ਜੀ। 49, 2 ਸਾਲ ਪਾਕਿਸਤਾਨ ਬਣਨ ਤੋਂ ਬਾਅਦ ਜੀ? ਪਾਕਿਸਤਾਨ ਬਣਨ ਤੋਂ 2 ਸਾਲ ਬਾਅਦ। ਅੱਛਾ ਜੀ। ਅਸੀਂ ਇੱਥੋਂ ਦੇਖਣ ਗਏ ਜੀ 35 'ਚ, ਉੱਥੇ ਬੈਲਾਂ ਦਾ ਸੌਗਿਆਂ ਦਾ ਮੁਕਾਬਲਾ ਸੀਗਾ। 335 ਗਾ ਰੁਪਏ ਜੀ? 335 ਗਾ ਰੁਪਏ। ਹਾਂਜੀ।
पर ज़खीरे वाले पास मैदान तो खुला पाया। अच्छा जी, उत्थे खोथड़ा पंजा दुआ तीजा इस इलाके के बैल सारे आए उसे। अच्छा जी, तो इन्हों के पैंती वाले भी बैल काफ़ी चंगे रखते सके, इन्हों के बैल भी सके। उत्थे इन्होंने सुहागे पजाए। अच्छा जी, सुहागे पजाए, सुहागे पजाण तो बाद आ गए सरवे से। हाँ जी, नाले उरले पासे नहर, नहर का सरवा सगा। अच्छा जी, वो सरवा चंगा साफ था। ठीक जी, उत्थे फिर दो दो बैल जोड़ जोड़ के ना ये पजाण लग पाए गड्डी से। अच्छा जी, वो गड्डियाँ होनिया सी, तीन बंदे बहने उत्ते। अच्छा जी, पजाने। ठीक जी, जदों ये पजाण लगे ना साढ़े पिंड दे दो बंदे शौकीन सके जी। हाँ जी, एक कौम का मशहूर सगा जी झंडा मशहूर। अच्छा, बड़ा जवान सगा ये बेचारे साढ़े पिंड वाले सारी उम्र इन्होंने राखी की। हाँ, सेठ की नौकरी की। इस तो बहरले बंदे बहुत चौधरी होंगे सके, तो ये भी दो बैल लै गए। अंदाजे को सावे रंग का बैल सगा। हाँ जी, वो झंडे मशहूर को चीने रंग का बैल सगा। ठीक जी, बैल भी चंगे सके। वो बेचारे ने पर तो जोड़ के वो उस जगह से लै गए थे, वो पजाते सके पाँच छः सत्त किले नहर के सर्वे नहर के सर्वे। अच्छा, पाँच छः किले से सत्त किले छः सत्त अठ किले हो गए, पता नहीं किन्ने हो गए। अच्छा जी, असी मोरले पास खड़े देखते सके। अच्छा जी, जदों लै के आए ना सर्वे से बहुत उन्होंने जोड़े आ। हाँ जी, जोड़ के पजाण लगे थे इधरों डोगरों ने पैंती वाले ने। हाँ जी, एक अलीबख्श डोगर होंदा था उन्होंने वटका। हाँ जी, मुछा मछा रखी, बड़ा बारोब आदमी था। उन्हें क्या खबरदार हो, खबर जो बैल तुम बैल लै गए पर दबाओ कौन पनाही जो आ गया है। अच्छा जी, नहीं पजा सकते वो बैल ना पजाण दते जी। अच्छा जी, अलीबख्श ने आख्या जलाल ने जाके डक दते। हाँ जी, चलो बहर कटो पर लै जाओ। वो अल्लाह लोहड़ी है तो दिता मैं झंडा मशहूर से वो बहुत पर कट दते। मैं उदोला मेरे मुछदाड़ी कोई ना सही। अच्छा, मेरे बाईं साल तो मैं कैंची फड़ान लगे जी। अच्छा जी, जदों उन्हें यह गल की ना तो मैं उन्होंने आखदा अली बख्श न चौधरी साहब तुम इतों के मालिक हो चौधरी हो, चलो उन्हें गरीबों का शौक हैगा तो पूरा कर लेना दे। पनाई है शौक लैके आए, चीज़ अपनी लैके आए। हाँ, उन्होंने पजा लेने दे। उन्हें कहा चलो चल तू कौन आ, मैं उन्होंने बाँव फट के धक्का मारिया। अच्छा जी, अली बख्श ने उन्हें एक धक्का मारे, जलाल ने भी दो धक्के मारे। अली बख्श का पिंड केड़ा सी बाबा जी? पैंती दा ही सी। डोगर से जी। अच्छा जी, डोगर वो पांच भरा से जी। अच्छा जी, अच्छा जी, फिर जी तुहानू ने कहा परा हो जा जी, परा हो चल। अच्छा जी, मैनू बड़ा गुस्सा चढ़िया। असी उस वक्त एक बच्छा लिया सगा 90 रुपया का। अच्छा जी, एक बच्छा लिया सगा 105 रुपया का। अच्छा जी, चीचा बदनी मंडी तो लै के आए थे। ठीक जी, वो दो बच्छे ना जी खीरे। अच्छा जी, वो एक दिन मैं जोड़े वो 6-7-8 किले पूरे भजे उस रेड़े च गड़िया च गड़िया है। ठीक, वो बड़े भजे पजाए मैं ही देख छड़ दते। छोटे से किसे ले जाने से जो अली बख्श ने मेरे नाल की डोगर ने ते मैं उन्होंने आख्या तुसी एडे फनकार कोई नहीं, बैल थोड़े बहुत खूबसूरत से बड़े भी है। चलो हुण उन्होंने शौक जो दो धक्के मारे ना मैं क्या तुसी मेरे नाल मुकाबला रख लो। अच्छा जी, मेरे नाल मुकाबला रख लो। उन्हें आख्या तू किस मुकाबले वाला आ गया? मैं क्या मैं मुकाबला करूँगा। हाँ जी, उस वेले साठा रफीक सगा जी। हाँ जी, उसका इन्हों नाल तलक सगा। अच्छा, डोगरों शो डोगरों पैंती वाले जुए जी चौधरी बंदे थे जी। रफीक का बाप जरा दुला दुला ना सगा जी, वह बहुत गल वाला बंदा। साठ दे। हाँ, साठ दे सके वह भी महाजर। अच्छा जी, चौधरी फतेह हुंदा सा उत्थे साठ दे विच, वह भी चंगा चौधरी बंदा सगा जी। उत्थे साठ दे विच कट रख लिया जी। हाँ जी। अच्छा जी, साठ च कट रख लिया। उत्थे उन्होंने चौंक दे विच मोड़ सगा बहुत बड़ा। हाँ जी, उत्थे उन्होंने 5-7 बंजे डालते। हाँ जी,
ਉੱਥੇ ਜਾ ਕੇ ਜੀ ਕਾਫੀ ਸਾਰਾ ਇਕੱਠ ਹੋ ਗਿਆ, 84-85 ਆ ਗਿਰਦ ਨਵਾਜ਼ ਦੇ ਪਿੰਡ। ਅੱਛਾ ਜੀ। ਚਲੋ ਜੀ, ਗੱਲਾਂ ਹੰਦਿਆਂ ਹੰਦਿਆਂ ਉਹ ਸਾਨੂੰ ਤਾਂ ਘੂਰਨ ਜੀ ਬਹੁਤ ਗੱਲ ਹੋ ਗਈ ਵੀ ਦੌੜ ਦਾ ਮੁਕਾਬਲਾ ਹੋ ਗਿਆ ਜੀ ਭਾਗੜ ਤੋਂ ਜ਼ਖੀਰਾ। ਅੱਛਾ ਜੀ। 18 ਮਰੱਬੇ ਭਾਗੜ ਤੋਂ ਜ਼ਖੀਰਾ, ਜਿਹੜੀ 61 ਵਾਲੀ 60 ਵਾਲੀ ਸੜਕ ਹੈ ਜੀ। 68 ਸੜਕ ਨਹਿਰ ਆਉਂਦੀ ਹੈ। ਅੱਛਾ ਜੀ। ਨਹਿਰ ਦੇ ਨਾਲ ਨਾਲ ਉਦੋਂ ਕੱਚੀ ਸੀ। ਅੱਛਾ ਅੱਛਾ ਜੀ, ਨਹਿਰ ਹੁੰਦੀ ਆ ਜ਼ਖੀਰੇ ਦੇ ਨਾਲ ਨਹਿਰ ਦੇ ਉੱਤੇ ਉੱਤੇ। ਹਾਂ, 18 ਮਰੱਬੇ ਸਫ਼ਰ ਦਾ ਜੀ। 18 ਮਰੱਬੇ ਸੀ ਜੀ। 18 ਮਰੱਬੇ। ਅੱਛਾ ਜੀ। ਇਹ ਦੌੜ ਦੌੜੂਗੀ, ਪਜਾ ਦਾਂਗਾ ਮੈਂ, ਬਿਲਕੁਲ ਪਜਾਂਗੇ। ਹਾਂਜੀ। ਲਓ ਜੀ, ਉੱਥੇ ਬੈਠਿਆਂ ਐਂਟਰੀਆਂ ਪਾਉਣ ਲੱਗ ਪਏ। ਹਾਂਜੀ। 10 ਰੁਪਈਏ ਐਂਟਰੀ ਰੱਖੀ ਬਹੁਤ ਜ਼ਿਆਦਾ ਕਰਕੇ। ਅੱਛਾ ਜੀ। ਉਹ 10 ਰੁਪਈਆ ਐਂਟਰੀ ਦੇ ਨਾਲ ਨਾਲ ਜੀ 16 ਗੱਡੀਆਂ ਐਂਟਰ ਹੋਈਆਂ। ਠੀਕ ਜੀ। 16 ਗੱਡੀਆਂ ਐਂਟਰ ਹੋਈਆਂ ਜੀ। 20 ਦਿਨਾਂ ਮਹੀਨੇ ਦਾ ਵਕਫਾ ਪਾ ਲਿਆ, 20 ਦਿਨਾਂ ਦਾ ਜਾਂ ਮਹੀਨੇ ਦਾ। ਅੱਛਾ ਜੀ। ਉਸ ਤਾਰੀਖ 'ਤੇ ਸਾਰੇ ਪਹੁੰਚ ਗਏ। ਹਾਂਜੀ। ਸਾਡੇ ਉਹ ਜਿਹੜੇ ਬੈਠ ਕੇ ਸੀਗੇ ਨਾ ਜੀ, ਬਹੁਤ ਅਵੇੜੇ ਸੀਗੇ। ਹਾਂਜੀ, ਜਿਹੜੇ ਤੁਸੀਂ ਚੀਚਾ ਪਤਰੀ ਲਿਆਉਂਦੇ ਸੀ? ਜਿਹੜੇ ਉਹ ਚੀਚਾ ਪਤਰੀ ਲਿਆਉਂਦੇ ਕਿ ਇੱਥੋਂ ਲਿਆਦਾ। ਅੱਛਾ ਜੀ। ਅੱਛਾ, ਉਹ ਬੈਠ ਕੇ ਗੱਡੀ ਦੀਆਂ ਗੱਡੀਆਂ ਦੇ ਕੋਲ ਰੁਕਦੇ ਨਾ ਸਰ। ਅੱਛਾ ਜੀ। ਮੈਂ ਅਲੀ ਮੁਹੰਮਦ ਨੂੰ ਆਖਿਆ, ਅਲੀ ਮੁਹੰਮਦ ਬਣ ਗਿਆ ਜੀ ਸਾਲਸ। ਅੱਛਾ, 58 ਵਾਲਾ ਜੀ। 58 ਵਾਲਾ ਕੋੜੀ ਬੜੀ ਚੰਗੀ ਠਾਠ ਦੀ ਸੀਗੀ ਉਹਦੇ ਥੱਲੇ, ਬਿਰਜਸ ਪਾਈ ਸੀ ਉਹਨੇ। ਅੱਛਾ ਜੀ। ਉਹਨੂੰ ਆਖਿਆ ਵੀ ਜਦੋਂ ਸਾਡੇ ਬੈਲ ਇਹਨਾਂ ਗੱਡੀਆਂ ਕੋਲੋਂ 10 ਕਦਮਾਂ ਪਿੱਛੇ ਹੋਣ ਨਾ, ਹਾਂਜੀ, ਤੂੰ ਗੱਡੀਆਂ ਛੁਡਾ ਦੇ। ਅੱਛਾ ਜੀ। ਜੇ ਸਾਡੇ ਬੈਲ ਇਹਨਾਂ ਦੇ ਕਰੀਬ ਆ ਗਏ ਨਾ, ਉਹਨੇ ਰੁਕਣਾ ਨਹੀਂ ਹੈ। ਹਾਂਜੀ। ਉਸ ਕਿ ਠੀਕ ਹੈ, ਉਸ ਜੀ ਉਹ ਨਾ ਕੀਤਾ। ਸਾਡੇ ਬੈਲ ਜਦੋਂ ਬੈਲਾਂ ਦੇ ਮਗਰ ਆ ਗਏ ਨਾ, ਹਾਂਜੀ, ਉਹਨਾਂ ਨੇ ਛਾਲ ਮਾਰੀ, ਮੂਹਰੇ 2-3 4-4 ਗੱਡੀਆਂ ਦੀ ਲਾਈਨ ਲੱਗੀ ਹੋਈ ਸੀ। ਹਾਂਜੀ। ਉਹਨਾਂ ਗੱਡੀਆਂ ਪਰ ਆ ਕੇ ਚੜ੍ਹ ਗਏ। ਅੱਛਾ ਜੀ। ਗੱਡੀਆਂ ਪਰ ਹੁੰਦੇ ਪਾਸੇ ਦੇ ਨਾਲ ਸੀਗਾ, ਕਣਕ ਨੂੰ ਪਾਣੀ ਲੱਗਾ। ਹਾਂਜੀ। ਉਹ ਉਸ ਪਾਣੀ ਨੂੰ ਜਾ ਵੜੇ ਗਾਰੇ ਨੂੰ। ਅੱਛਾ ਜੀ। ਸਾਡੇ ਬੈਲ, ਉਹਨੇ ਮਗਰੋਂ ਆਵਾਜ਼ ਦੇ ਦਿੱਤੀ, ਗੱਡੀਆਂ ਭੱਜ ਗਈਆਂ, 16 ਗੱਡੀਆਂ ਭੱਜ ਗਈਆਂ। ਅਸੀਂ ਜੀ ਉਹ, ਮੇਰਾ ਖਿਆਲ ਹੈ ਅਦਵਾੜਾ ਹੋਊਗਾ ਜਾਂ ਕਿੰਨਾ ਸਫ਼ਰ ਹੋਊਗਾ, ਉਹ ਗਾਰੇ ਦੇ ਵਿੱਚ ਭੱਜਦੇ ਆਏ, 3 ਬੰਦੇ ਬੈਠੇ ਦੇ। ਅੱਛਾ ਜੀ। ਗਾਰੇ 'ਚੋਂ ਨਿਕਲਿਆ ਨਾ, ਜਦੋਂ ਬਾਹਰ ਨਿਕਲਿਆ, ਮੇਰੇ ਨਾਲ ਦੇ ਜਿਹੜੇ 2 ਸੀ ਮੇਰੇ ਤੋਂ ਵੱਡੇ ਸੀ ਉਮਰ 'ਚ ਜ਼ਿਆਦਾ। ਅੱਛਾ ਜੀ। ਉਹ ਮੈਨੂੰ ਕੱਢਣ ਗਾਲਾ, ਅਤੇ ਹੁਣ ਕੀ ਕਰ ਰਹੇ ਹੈਗਾ। ਅੱਛਾ ਜੀ। ਹੁਣ ਕੀ ਕਰ ਰਹੇ ਹੈ। ਉਹ ਯਕੀਨੀ ਗੱਲ ਇਹ ਆ, ਹਕੀਕਤ ਗੱਲ ਇਹ ਆ ਵੀ ਸਾਨੂੰ 8 ਮਰੱਬੇ ਸਫ਼ਰ ਤੱਕ ਕੋਈ ਨਜ਼ਰ ਨਹੀਂ ਆਇਆ। ਕੱਚਾ ਰਸਤਾ ਸੀਗਾ, ਧੂੜ, ਬੇਬਹਾ ਧੂੜ, ਹਰ ਪਾਸੇ ਧੂੜੇ ਧੂੜ। ਅੱਛਾ ਜੀ। ਆਪਣਾ ਬੁੱਗਾ ਹੁੰਦਾ ਤਾ, ਉਹ ਬੁੱਗਾ ਮੈਨੂੰ ਕੱਢੀ ਜਾਵੇ ਗਾਲਾਂ। ਅੱਛਾ ਜੀ। ਅਤੇ ਹੁਣ ਮੂਹਰੇ ਉੱਥੇ ਕੀ ਜਾ ਕਰਨਾ, ਡੱਕ ਲਾ ਰੋਕ ਲਾ। ਅੱਲਾਹ ਦੀ ਕੁਦਰਤ, ਜਦੋਂ 8 ਮਰੱਬੇ ਗਏ ਹੈ ਨਾ, ਹਾਂਜੀ, ਤਾਂ ਗੱਡੀਆਂ ਸਾਡੇ ਮੂਹਰੇ 2 ਹੋਣ। ਅੱਛਾ ਜੀ। ਇੱਕ ਗਾਮੇ 50 ਵਾਲੇ ਦੀ, ਅੱਛਾ ਜੀ, ਇੱਕ ਰਫੀਕ ਵਾਲੀ, ਬਾਕੀ ਸਾਰੀਆਂ ਗੱਡੀਆਂ ਪਿੱਛੇ ਰਹਿ ਗਈਆਂ। ਅੱਛਾ ਜੀ। ਉਹ ਸਾਨੂੰ ਨਹੀਂ ਪਤਾ ਧੂੜ 'ਚ ਕਿੱਦਾਂ ਪਾਸ ਹੋਈਆਂ, ਕੀ ਹੋਇਆ ਕੀ ਨਹੀਂ ਹੋਇਆ। ਜਦੋਂ ਮੂਹਰੇ 2 ਗੱਡੀਆਂ ਦੇਖੀਆਂ ਨਾ, ਤਾਂ ਦਲੇਰ ਹੋ ਗਏ, ਉਹਨਾਂ ਨੂੰ ਲਲ ਕਿਰਿਆ ਸੀ ਆ ਗਏ ਆ ਗਏ। ਉਹ ਗੱਲ, ਰਫੀਕ ਦੀ ਗੱਡੀ ਪਿੱਛੇ ਸੀਗੀ, ਪਹਿਲਾਂ ਉਹਨੂੰ ਪਾਸ ਕੀਤਾ, ਮੂਹਰੇ ਗਾਮਿਆਂ ਦੀ ਗੱਡੀ ਸੀਗੀ। ਉੱਥੇ ਰੇਤਾ ਸੀਗਾ, 1 ਮਰੱਬੇ 'ਚ ਰੇਤਾ ਨਾਕਾ ਪੈ ਗਿਆ, ਨਹਿਰ ਦਾ ਰੇਤਾ ਪਿਆ। ਉਹ ਰੇਤੇ ਚਾਰਾ ਕੀਤਾ ਵੀ ਬਾਲ ਇੱਥੇ ਹੁਣ ਪਾਸ ਨਾ ਕਰਨ, ਉਹ ਬਾਲ ਸਾਡੇ ਕੋਲ ਨਾ ਰੁਕੇ। ਅੱਛਾ। ਉਹਨਾਂ ਰੇਤੇ 'ਚ ਪਾਸ ਕਰਕੇ ਗਾਮੇ ਨੂੰ ਅੱਗੇ ਲੱਗ ਗਿਆ, ਹਰਾ ਤਾ ਜੀ, ਚੈਂਪੀਅਨ ਹੋ ਗਏ ਜੀ। ਚੈਂਪੀਅਨ ਹੋ ਗਿਆ। ਉਹਨਾਂ ਨੂੰ ਫਿਰ ਤਕਰੀਬਨ 1-5 ਮਰੱਬਿਆਂ ਦਾ ਫਾਸਲਾ, 7-5 ਮਰੱਬੇ ਪਿੱਛੇ ਰਹਿ ਗਿਆ ਉਹ। ਅੱਛਾ ਜੀ। ਸਾਡੇ ਬੈਲਾਂ ਦਾ ਇਹ ਸੀਗਾ ਵੀ ਜੀ ਉਹ 18 ਮਰੱਬੇ ਨੇ, ਐਂ ਰੱਸਿਆਂ ਜਿੰਨਿਆਂ 'ਚ ਕੀਤੇ ਜਾਣੇ ਉਹਨੇ ਭੱਜ ਜਾਣਾ। ਉਹਨਾਂ ਨੇ ਪ੍ਰੈਨ ਪ੍ਰੂਨ ਵੀ ਮਾਰਨ ਦੀ ਕੋਈ ਨਹੀਂ ਲੋੜ ਬਣਦੀ ਜੀ? ਉਹ ਉਹਨਾਂ ਬੈਲਾਂ ਨੂੰ ਕੋਈ ਲੋੜ ਨਹੀਂ ਪਈ ਸੀ ਬਿਲਕੁਲ ਵੀ। ਅੱਛਾ ਜੀ। ਬਾ ਬੁਲਾ ਇਸ ਤਰ੍ਹਾਂ ਹੀ ਕਰਕੇ ਨਾ ਰੱਸਿਆ ਖਿੱਚਣਾ ਦੇ। ਹਾਂ, ਰੱਸਿਆਂ ਦੇ ਸਿਰ 'ਤੇ। ਠੀਕ ਜੀ। ਮੈਂ ਜਿਹੜੇ ਪਹਿਲੇ ਦਿਨ ਤੋਂ ਭਜਾਉਣੇ ਸ਼ੁਰੂ ਕੀਤੇ ਆ ਨਾ ਬੈਲ, ਹਾਂਜੀ, ਪਹਿਲੇ ਦਿਨ ਤੋਂ ਆਖਰੀ ਦਿਨ ਤੱਕ, ਹਾਂਜੀ, ਮੈਂ ਘੋੜਿਆਂ ਦੇ ਹਿਸਾਬ 'ਤੇ ਭਜਾਏ ਆ। ਠੀਕ ਜੀ। ਵੀ ਦੌੜਨਾ ਕੰਮ ਜੋ ਘੋੜਿਆਂ ਦਾ, ਸਹੀ ਜੀ, ਅਤੇ ਬੈਲ ਵੀ ਘੋੜਿਆਂ ਦੇ ਹਿਸਾਬ 'ਤੇ ਆਉਣ, ਅਤੇ ਤਾਂ ਗੱਲ ਬਣਦੀ ਹੈ। ਅੱਛਾ ਜੀ। ਉਹ ਭਜਾਏ ਵੀ ਸਾਰੇ, ਜਿੰਨੇ ਬੈਲ ਭਜਾਏ, ਮੇਰਾ ਖਿਆਲ 80-100 ਬੈਲ ਭਜਾਇਆ ਹੋਣਾ ਘੋੜਿਆਂ ਦੇ ਹਿਸਾਬ 'ਤੇ। ਅੱਛਾ ਜੀ। ਅਤੇ ਇਸ ਤੋਂ ਬਾਅਦ ਜੀ ਇਹ ਸੀ 8 ਮਰੱਬਿਆਂ ਦੀ ਦੌੜ ਜੀ, ਤਕਰੀਬਨ 18 ਮਰੱਬਿਆਂ ਦੀ, ਸੋਰੀ 18 ਮਰੱਬਿਆਂ ਦੀ ਬਣੀ ਜ਼ਖੀਰੇ ਨਾਲ ਦੀ ਜੀ। ਹਾਂ ਜੀ। ਅੱਛਾ ਜੀ। ਇਸ ਤੋਂ ਬਾਅਦ ਜੀ ਫਿਰ ਜਦੋਂ ਕੋਈ ਦੌੜ ਹੁੰਦੀ ਸੀ ਅੱਗੇ ਪਿੱਛੇ, ਇੱਕ ਦੌੜ ਜੇ ਚਲੇ
ਦੂਸਰੀ ਫੇਰ ਜਿੱਤ ਰਹੀ ਇਸ ਦੇ ਜ਼ਖੀਰੇ ਤੇ ਹੁੰਦੇ ਸੀ ਇਸੇ ਜਗ੍ਹਾ ਦੀ ਇਹੀ ਦੌੜ ਅੱਛਾ ਜੀ ਅੱਛਾ ਜੀ ਫਿਰ ਤੀਸਰੀ ਦੌੜ ਜਿੱਤ ਲਈ ਹਾਂਜੀ ਤਿੰਨ ਦੌੜਾਂ ਅਸੀਂ ਜਿੱਤ ਲਈ ਜੀ ਅੱਛਾ ਜੀ ਤਿੰਨਾਂ ਦੌੜਾਂ ਤੋਂ ਬਾਅਦ ਸਾਡੇ ਬੰਦੇ ਵੀ ਪਾਗਲ ਸੀਗੇ ਹਾਂਜੀ ਇੱਥੇ ਹੁਣ ਵੀ ਇੱਥੇ ਉਹਨਾਂ ਦਾ ਖਾਨਦਾਨ ਇੱਥੇ ਹੀ ਹੈ ਉਹਨਾਂ ਨੇ ਖੋਥੜੀ ਮੇਲਾ ਲੱਗਦਾ ਸੀਗਾ ਅੱਛਾ ਜੀ ਅਸੀਂ ਆਪਣੇ ਬੈਲ ਜੋੜ ਕੇ ਖੋਥੜੀ ਚਲੇ ਗਏ ਅੱਛਾ ਜੀ ਉੱਥੇ ਜਾ ਕੇ ਉਹਨਾਂ ਨੇ ਕੀ ਕੀਤਾ ਢੋਲ ਲੈ ਲਿਆ ਅਤੇ ਮੇਲੇ ਦੇ ਵਿੱਚ ਭੰਗੜਾ ਪਾਉਣ ਲੱਗ ਪਿਆ ਅੱਛਾ ਜੀ ਤੁਹਾਡੇ ਨਾਲ ਦੇ ਬੰਦੇ ਸਾਡੇ ਨਾਲ ਦੇ ਬੰਦੇ ਉਹ ਢੋਲ 'ਤੇ ਭੰਗੜਾ ਪਾਉਂਦੇ ਨਾ ਲੜਕੇ ਮਾਰਨ ਇਹ ਮੂੰਗੀ ਜ਼ਹਿਰ ਸੀਗੀ ਨਾ ਹਾਂਜੀ ਇਹ ਮੂੰਗੀ ਜ਼ਹਿਰ ਦੇ ਸਾਰੇ ਦਾ ਮੁਕਾਬਲਾ ਸੀਗਾ ਅੱਛਾ ਜੀ ਮੈਂ ਇੱਧਰ ਕਬੱਡੀ ਦੇਖਦਾ ਸੀਗਾ ਅੱਛਾ ਜੀ ਕਬੱਡੀ ਹੁੰਦੀ ਸੀ ਇਕੱਲੇ ਨੂੰ ਇਕੱਲਾ ਠੀਕ ਜੀ ਅਤੇ ਇੱਕ ਫਲਕ ਸ਼ੇਰ ਚੰਨੜ ਸੀਗਾ ਬੂੜੇ ਵਾਲੇ ਦਾ ਅੱਛਾ ਉਹ ਬਹੁਤ ਚੰਗੀ ਕਬੱਡੀ ਖੇਡਦਾ ਸੀਗਾ ਸਾਡੇ ਨਾਲ ਸਲਾਮ ਦੁਆ ਦਾ ਉਹਦੇ ਦੇਖਣ ਵਾਲੇ ਮੈਂ ਬੜਾ ਚੰਗਾ ਖੇਡਿਆ ਉਹ ਮੈਂ ਕਬੱਡੀ ਦੇਖਦਾ ਤਾ ਅੱਛਾ ਜੀ ਉਹ ਉਹਨਾਂ ਸਾਡੇ ਬੰਦਿਆਂ ਨੂੰ ਖੋਥੜਾ ਵਾਲਿਆਂ ਨੇ ਨਾ ਚੌਧਰੀਆਂ ਨੇ ਬਲ ਲਿਆ ਇੰਨਾ ਸ਼ੁਕਰ ਆ ਵੀ ਕਿਸੇ ਨੇ ਕਿਸੇ ਦੇ ਹੱਥ ਨਹੀਂ ਚੁੱਕਿਆ ਅੱਛਾ ਜੀ ਇੱਧਰ ਤੁਰੋ ਇੱਧਰ ਤੁਰੋ ਐਨ ਤੁਰੋ ਅੱਗੇ ਸਾਡੇ ਚੌਧਰੀ ਦਾ ਉੱਧਰ ਇੱਕ ਕਬੱਡੀ ਕਬੱਡੀ ਦੇਖਦਾ ਉਹਦੇ ਹੋਇਆ ਉਹਦੇ ਕੋਲ ਆਇਆ ਗੱਲ ਹੋਊਗੀ ਉਹ ਇੱਧਰ ਆ ਗਈ ਦਰਬਾਰ ਦੇ ਕੋਲ ਕਬੱਡੀ ਹੁੰਦੀ ਸੀ ਅੱਛਾ ਜੀ ਦਰਬਾਰ ਦੇ ਕੋਲ ਮੈਨੂੰ ਆ ਕੇ ਆਖਿਆ ਕਿ ਸੰਤਾਂ ਬੰਦੇ ਘੇਰੀ ਫਿਰਦੇ ਆ ਮੈਂ ਵੀ ਚਲਾ ਗਿਆ ਉਹ ਦਰਬਾਰ ਦੇ ਮੂਹਰੇ ਮੈਦਾਨ ਸੀਗਾ ਅੱਛਾ ਖੁੱਲ੍ਹਾ ਜਿਹਾ ਪਲਾਟ ਪਿਆ ਕੁਆਲੀ ਦਾ ਕੁਆਲ ਉਸ ਵੇਲੇ ਕੋਈ ਨਹੀਂ ਬੰਦੇ ਉੱਥੇ ਬਹਿ ਗਏ ਉਹ ਜਿਹੜੇ ਚੌਧਰੀ ਸੀ ਨੇ ਜੀ ਖੋਥੜਾਂ ਵਾਲੇ ਅਤੇ ਪਰੇ ਪੰਜਾਹ ਵਾਲੇ ਉਹ ਕਾਫੀ ਸਾਰੇ ਇਕੱਠੇ ਹੋ ਗਏ ਮੈਂ ਕਿਹਾ ਹਾਂ ਜੀ ਹੁਣ ਤਿੰਨ ਦੌੜਾਂ ਤੁਸੀਂ ਹਾਰ ਚੁੱਕੇ ਹੋ ਹੁਣ ਤੁਹਾਡਾ ਕੀ ਪ੍ਰੋਗਰਾਮ ਆ ਅੱਛਾ ਜੀ ਹੁਣ ਤੈਨੂੰ ਭੱਜਣਾ ਪਊਗਾ ਸਾਡੀ ਜ਼ਹਿਲ ਜਾ ਕੇ ਅੱਛਾ ਜੀ ਅਤੇ ਦੌੜ ਹੋਊਗੀ 9 ਮੀਲ ਦੀ ਅੱਛਾ ਜੀ ਨਾ 5 ਮੀਲ ਦੀ 5 ਮੀਲ ਦੀ ਹਾਂ 5 ਮੀਲ ਦੀ ਦੌੜ ਹੋਊਗੀ ਮੈਂ ਕਿਹਾ ਉਹ ਤਾਂ ਕੋਈ ਨਹੀਂ ਮਿਲਦਾ ਮੈਂ ਤਾਂ ਕੋਈ ਨਹੀਂ ਮੈਨੂੰ ਉਹੀ ਕਬੂਲ ਆ ਅਤੇ 500-500 ਰੁਪਈਆ ਐਂਟਰੀ ਹੋਊਗੀ ਅੱਛਾ ਜੀ 500 ਰੁਪਈਆ ਐਂਟਰੀ ਹੋ 500 ਰੁਪਏ ਐਂਟਰੀ ਹੋਊਗੀ ਉਹ 500 ਤੋਂ ਘਟਾ ਕੇ ਜੀ ਕੁਛ ਘਟਾ ਲਈ ਜਾਂ ਸ਼ਾਇਦ 500 ਰੱਖੀ ਜਾਂ ਕੁਛ ਘਟਾ ਲਈ ਅੱਛਾ ਜੀ ਅਖੀਰ ਉਹ ਦਰਬਾਰ ਦੇ ਸਾਹਮਣੇ ਉਸੇ ਮੈਦਾਨ ਦੇ ਵਿੱਚ ਹੀ ਉਹ 54 ਨੇ ਐਂਟਰੀਆਂ ਦੇ ਛੱਡੀਆਂ ਜੀ ਸਾਡੇ ਜਿਹੜੇ ਹਿੰਦੁਸਤਾਨ ਵਾਲੇ ਮੁਖਾਲਫ ਸੀਗੇ ਨਾ ਜੀ ਅਰਾਈ ਹਾਂਜੀ ਉਹ ਵੀ ਇੱਥੇ ਉਹਨਾਂ ਨੇ ਬੁਲਾਇਆ ਉਸਦੇ ਵਿੱਚ ਅੱਛਾ ਜੀ 50 ਵਾਲਿਆਂ ਨੇ ਉਹ ਵੀ ਨਾਲ ਗੱਲ ਸ਼ੁਰੂ ਕਰਨ ਲੱਗ ਪਿਆ ਉਹਨਾਂ ਦੇ ਮੈਚ ਹੀ ਹੋ ਗਏ ਉਹ ਐਂਟਰੀਆਂ ਪਾ ਲਈਆਂ ਜੀ ਚਾਰ ਗੱਡੀਆਂ ਐਂਟਰ ਹੋਈਆਂ 60 ਵਾਲੇ ਰਫੀਕ ਦੀ ਸੀਗੀ 50 ਵਾਲੇ ਦੀ ਸੀਗੀ ਇੱਕ ਗੱਡੀ ਹੋਰ ਸੀਗੀ ਅੱਛਾ ਇੱਕ ਤੁਹਾਡੀ ਚੌਥੀ ਹਾਂ ਚੌਥੀ 4 ਗੱਡੀਆਂ ਹੋ ਗਈਆਂ ਜੀ ਉਹ ਵੀ ਭਜਾਇਆ ਜੀ ਉੱਧਰ ਪੁੜ ਸੀਗਾ ਉਹ ਵੱਡੀ ਨਹਿਰ ਦਾ ਅੱਛਾ ਜੀ ਉਹ ਪਤਾ ਨਹੀਂ ਕੀ ਨਾਂ ਲੈਂਦੇ ਸੀਗੇ ਉਸ ਪੁੜ ਦਾ ਉਸ ਪੁੜ ਤੋਂ ਮਰੂਸੀਪੁਰ ਸਕੂਲ ਤੱਕ ਠੀਕ ਜੀ ਸਫ਼ਰ ਸੀਗਾ ਜੀ ਉਹ 5 ਮੀਲ 5 ਮੀਲ ਦਾ ਹਾਂ ਉਹ 4 ਗੱਡੀਆਂ ਮੂਹਰੇ ਲਵਾ ਦਿੱਤੀਆਂ ਜੀ ਮੈਂ ਤੁਸੀਂ ਭਜਾ ਲਓ ਤੁਰੋ ਮੂਹਰੇ ਮੈਂ ਮਗਰ ਲਾ ਦਸ ਕਰਮਾਂ ਦੇ ਫਰਕ ਤੋਂ ਜੀ ਉਹੀ ਪਿੱਛੋਂ ਬੋਲ ਜੋੜਦਿਆਂ ਉਹਨਾਂ ਨੂੰ ਛੱਡ ਲਓ ਉਹਨਾਂ ਨੇ ਛੱਡ ਲਿਆ ਉਹ ਬੋਲ ਲਾਇਆ ਜੀ ਉਹਨਾਂ ਨੇ ਪਹਿਲਾਂ ਗੱਡੀ ਪਾਸ ਕੀਤੀ 2 ਮਰੱਬਿਆਂ 'ਤੇ ਅੱਛਾ ਜੀ 4 ਮਰੱਬਿਆਂ 'ਤੇ ਆ ਕੇ ਦੂਸਰੀ ਪਾਸ ਕਰ ਲਈ ਰਫੀਕ ਵਾਲੀ 60 ਵਾਲੀ 5ਵੇਂ ਮਰੱਬੇ ਜਾ ਕੇ ਅਗਲੀ ਗੱਡੀ ਪਾਸ ਕਰ ਲਈ ਗਾਮੇ ਵਾਲੀ ਮੂਹਰੇ ਲੱਗ ਗਿਆ ਜੀ ਬੰਦੇ ਡਾਂਗਾਂ ਡੂੰਗਾਂ ਲੈ ਕੇ ਬਹੁਤ ਖੜ੍ਹੇ ਸੀਗੇ ਮੂੰਗੀ ਜ਼ੈਲ ਦੇ ਸਾਰੀ ਬਰਾਦਰੀ ਇਕੱਠੀ ਹੋਈ ਹੋਈ ਵੀ ਅੱਜ ਇਹਨੂੰ ਹਰਾਓ ਉਹ ਬੈਲ ਸਾਡੇ ਨਾ ਹਰੇ ਜੀ ਅਖੀਰ ਉਹ 9 ਉਹ 5 ਮੀਲ ਜਿਹੜੇ ਨੇ ਇੱਕੋ ਦੌੜ ਕੇ ਆ ਗਏ ਜੀ ਸਿਰੋਂ ਤੋਂ ਲੈ ਕੇ ਆਖਰ ਤੱਕ ਆਖਰ ਇੱਕੋ ਫਰਕ ਰਿਹਾ ਇੱਕੋ ਜਿਹਾ ਦੌੜਦੇ ਆ ਇੱਕੋ ਤਰ੍ਹਾਂ ਦੌੜਦੇ ਆ ਜੀ ਔਰ ਕਿਸੇ ਬੋਲ ਨੂੰ ਆਰ ਨਹੀਂ ਲਾਈ ਕਿਸੇ ਨੂੰ ਮਾਰਿਆ ਨਹੀਂ ਸਿਰਫ ਰਸੇ ਨੂੰ ਖਿੱਚਿਆ ਜੀ ਰਸੇ ਲੱਗੇ ਕੋੜਿਆਂ ਦੇ ਹਿਸਾਬ ਦੇ ਰਸਿਆਂ ਦੇ ਪਗਦੇ ਆ ਅੱਛਾ ਜੀ ਅਤੇ ਉਹ ਬਾਬਾ ਜੀ ਕਿੰਨੇ ਟਾਈਮ ਦੇ ਵਿੱਚ ਜੀ ਤਕਰੀਬਨ 5 ਮੀਲ ਦਾ ਸਫ਼ਰ ਕੀਤਾ ਜੀ ਕੋਈ ਟਾਈਮ ਦਾ ਹੈ ਜੇਨ 'ਚ ਜੀ ਦੌੜ ਤਾਂ ਇੱਕ ਬਰਾਬਰ ਦੀ ਉਸ ਵਕਤ ਦੇ ਟਾਈਮ ਦਾ ਸਾਨੂੰ ਨਹੀਂ ਪਤਾ ਯਾਦ ਨਾ ਕਦੀ ਲਿਆ ਨਾ ਕਦੀ ਖਿਆਲ ਸੀਗਾ ਅੱਛਾ ਜੀ ਉਸ ਤੋਂ ਬਾਅਦ ਫਿਰ ਮੁਕਾਬਲੇ ਹੋ ਗਏ ਜੀ ਇਸ 57 ਵਾਲਿਆਂ ਨਾਲ ਅੱਛਾ ਜੀ 57 ਵਾਲਾ ਬਰਕਤ
ਜਿਹੜੀ ਲੱਗ ਫਸ ਹੁੰਦੀ ਜਿਸ ਤਰ੍ਹਾਂ ਤੁਸੀਂ ਕਿਹਾ ਜੀ ਉਹ ਲੱਗ ਦੇ ਸੇਠ ਗਰੁੱਪ ਦੇ ਸੀਗੇ, ਲੱਗ ਫਸ ਸਿਰਫ ਗੇਮ ਹੱਦ ਤੱਕ ਹੁੰਦੀ ਸੀ ਜਾਂ ਵੈਸੇ ਕੋਈ ਜ਼ਿਆਦਾ ਤੇ ਨਹੀਂ ਸੀ ਹੈ ਜੀ? ਨਹੀਂ, ਗੇਮ ਹੱਦ ਤੱਕ ਲੜਾਈ ਝਗੜਾ ਕੋਈ ਨਾ ਕਰਦੇ, ਸਿਰਫ ਜਿੱਤ ਹਾਰ ਤੱਕ ਸੀਗਾ ਗੇਮ ਦੇ ਹੱਦ ਤੱਕ। ਅਸਲ ਜਿਹੜਾ ਜੀ ਅਸਲ ਗੱਲ ਇਹ ਸੀਗੀ ਵੀ ਮੇਰਾ ਕੋਈ ਖੁਸ਼ੀ ਦਾ ਟਾਈਮ ਮੈਂ ਖੁਸ਼ੀ 'ਚ ਨਹੀਂ ਗੁਜ਼ਾਰਿਆ। ਉਹੀ ਵੰਡ ਵੇਲੇ ਦੀਆਂ ਪਰੇਸ਼ਾਨੀਆਂ ਸਾਹਮਣੇ ਜੀ, ਉਹ ਹਿੰਦੁਸਤਾਨ ਵਾਲੀ ਜਿਹੜੀ ਪਰੇਸ਼ਾਨੀ ਹੈ ਨਾ, ਉਹ ਸਾਹਮਣੇ ਰਹੀ ਜੀ, ਉਹ ਮੇਰੇ ਜ਼ਿਹਨ 'ਚ ਐਸੀ ਵਸੀ ਨਾ। ਇੱਥੇ ਹੁਣ ਵੀ ਇਹਨੂੰ ਪਤਾ ਹੋਣਾ, ਭੋਲੇ ਨੂੰ ਵੀ, ਸਾਰਿਆਂ ਨੂੰ ਪਤਾ ਵੀ ਮੈਨੂੰ ਕਿਸੇ ਹੱਸਦੇ ਨਹੀਂ ਦੇਖਿਆ। ਸਹੀ ਜੀ, ਇੰਝ ਬਾਂਹ ਚੱਕਦੇ ਨਹੀਂ ਦੇਖਿਆ। ਅੱਛਾ ਜੀ, ਬੈਲ ਜਿੱਤ ਗਏ, ਮੈਂ ਉੱਥੇ ਰਜਿਸਟ੍ਰੇਸ਼ਨ ਲੈ ਨੀਵਾਂ ਸਿਰ ਕਰਨਾ ਕਰਕੇ ਆ ਕੇ ਰਾਮ ਨਾਲ ਬਹਿ ਜਾਣਾ। ਅੱਛਾ ਜੀ, ਇਹ ਜੀ ਫਿਰ ਆਪਣਾ 57 ਵਾਲਿਆਂ ਦੇ ਨਾਲ ਤੁਹਾਡਾ ਬਣ ਗਿਆ ਮੁਕਾਬਲਾ? ਮੁਕਾਬਲਾ ਬਣ ਗਿਆ। ਇਹਨਾਂ ਨੇ ਜਨਾਬ 4 ਮੀਲ ਦੀ ਦੌੜ ਕਰ ਲਈ, 5 ਤੋਂ 4 ਦੀ ਹੋ ਗਈ ਜੀ, 5 ਤੋਂ 4 ਦੀ ਹੋ ਗਈ ਪੱਕੇ ਦੇ। ਅੱਛਾ ਜੀ, ਉਹ ਕਿਹੜੀ ਜਗ੍ਹਾ ਰੱਖੀ ਜੀ? ਸਿੱਖੇ ਬੰਗਲੇ ਤੋਂ ਚੱਲ ਕੇ, ਹਾਂਜੀ, ਪੀਰ ਮਹਿਲ ਮੋੜ ਤੱਕ, ਜਿਹੜਾ ਨਹਿਰ ਵਾਲਾ ਮੋੜ ਆ। ਠੀਕ ਜੀ, ਪੀਰ ਮਹਿਲ ਖੀਖੇ ਬੰਗਲੇ ਚੱਲ ਕੇ ਨਹਿਰ ਵਾਲੇ ਮੋੜ ਦੀ, ਉਹ 4 ਮੀਲਾਂ ਤੋਂ ਉੱਤੇ ਸਫ਼ਰ ਸੀਗਾ ਕੁਛ। ਅੱਛਾ ਜੀ, ਇਹ ਰੱਖ ਲਿਆ, ਇਹ ਦੌੜ ਰੱਖ ਲਈ ਪੱਕੀ ਦੇ ਉੱਤੇ? ਪੱਕੀ ਦੇ ਉੱਤੇ ਇਹ ਦੌੜ ਰੱਖੀ ਜੀ। ਇਹ ਗਾਮਾ ਇੱਕ ਜੋਗ ਲਿਆਇਆ। ਅੱਛਾ ਜੀ, ਇੱਕੋ ਜੋਗ ਨਾਲ ਲਾਈ? ਸਿਰਫ 2 ਜੋਗਾਂ ਸੀ, ਇੱਕ ਤੁਹਾਡੀ ਅਤੇ ਗਾਮੇ ਦੀ? ਸਾਡੀ ਅਤੇ ਗਾਮੇ ਦੀ। ਠੀਕ ਜੀ। ਅੱਛਾ ਜੀ, ਉਹ ਬੈਲ ਸਲਾਉਣ ਲੱਗ, ਬੈਲ ਸਾਡੇ ਜਿਹੜੇ ਨਾ ਉਹ ਜਿੱਤ ਗਏ ਜੀ, ਕਾਫੀ ਪਾੜਾ ਦੇ ਕੇ ਉਹਨਾਂ ਨੂੰ ਜਿੱਤ ਗਏ। ਅੱਛਾ ਜੀ, ਜਿੱਤ ਗਿਆ ਜੀ, ਉਹ ਪੈਸੇ ਵੀ ਚੰਗੇ ਲੱਗੇ ਸੀ, ਮੇਰਾ ਖਿਆਲ 500-500 ਸੀਗੇ, ਕਿੰਨੇ ਕਿੰਨੇ ਸੀਗੇ ਉਹ। ਜਿੱਤ ਗਿਆ ਜੀ, ਲੋਕ ਖੁਸ਼ੀ 'ਚ ਲੋਕ ਬਹੁਤ ਕਰਦੇ ਆ, ਲੋਕ ਭੰਗੜੇ ਪਾਉਂਦੇ ਸੀ ਨਾ, ਟੱਪਦੇ ਸੀਗੇ, ਇੱਧਰ ਜਾਂ ਦੌੜਾਂ ਵੀ, ਦੂਜੀਆਂ ਦੌੜਾਂ ਵੀ। ਅੱਛਾ ਜੀ, ਮੈਂ ਅੱਜ ਤੇ ਬਾਹਰ ਨਹੀਂ ਚੁੱਕੀ ਹੈ, ਕਿਸੇ ਦੇ ਨਾਲ ਟੱਪਿਆ ਨਹੀਂ, ਭੱਜਿਆ ਨਹੀਂ। ਅੱਛਾ ਬਾਬਾ ਜੀ, ਇਹ 3 ਗੱਡੀ ਦੇ ਉੱਤੇ 3 ਸਵਾਰ ਬੈਂਦੇ ਸੀ, 3 ਬੰਦੇ ਉਸ ਵਕਤ, 3 ਬੰਦੇ, ਫਿਰ ਬਾਅਦ 'ਚੋਂ 2 ਕਿੱਦਾਂ ਹੋਏ ਜੀ? ਜਦੋਂ ਰੇੜੇ ਬਣ ਗਏ ਨਾ ਜੀ, ਹਾਂਜੀ, ਰੇੜੇ ਚੀਚਾ ਪਤਨੀ ਵਾਲਿਆਂ ਬਣਾਏ ਆ। ਅੱਛਾ, ਚੀਚਾ ਪਤਨੀ ਵਾਲਿਆਂ ਨੇ ਰੇੜੇ ਦਾ ਰਿਵਾਜ਼ ਕੱਢਿਆ ਜੀ। ਫਿਰ 2 ਹੋ ਗਏ ਜੀ। ਅੱਛਾ ਜੀ, ਇੱਕ ਪਿੱਛੇ ਇੱਕ ਮੋਹਰੇ। ਅੱਛਾ ਜੀ, ਜਦੋਂ ਰੇੜੇ ਆਏ ਉਦੋਂ ਪੈਂਡਾ ਕਿੰਨਾ ਸੀਗਾ ਜੀ ਸਫ਼ਰ ਦਾ? ਉਦੋਂ ਦੌੜ ਦਾ ਪਹਿਲਾਂ ਪੈਂਡਾ ਲੰਬੇ ਹੁੰਦੇ ਸੀਗੇ, ਪਹਿਲੇ 5 ਮੀਲ ਸੀਗਾ, ਫਿਰ 4.5 ਮੀਲ ਹੋ ਗਿਆ, 4 ਹੋ ਗਿਆ, ਫਿਰ ਇਹ ਆਹ 4 ਮੀਲ ਹੋ ਗਿਆ, ਜਦੋਂ ਰੇੜੇ ਆਏ ਫਿਰ 4 ਮੀਲ ਹੋ ਗਿਆ। ਹਾਂ, ਅੱਛਾ ਜੀ, ਫਿਰ 2 ਸਵਾਰ ਬੈਂਦੇ ਸਨ, ਅਸੀਂ 80 'ਚ ਪਜਾਇਆ ਜੀ ਇਹ ਰੇੜੇ 'ਤੇ, ਰੇੜੇ 'ਤੇ। ਅੱਛਾ ਜੀ, ਇਹ 80 'ਚ ਪਜਾਇਆ ਕਿਹੜੀ ਜਗ੍ਹਾ ਜੀ? ਇਹ ਖੀਖੇ ਤੋਂ ਪੀਰ ਮਹਿਲ। ਅੱਛਾ ਜੀ, ਖੀਖੇ ਤੋਂ ਪੀਰ ਮਹਿਲ ਵਾਲੀ ਨਹਿਰ ਜਿਹੜੀ ਹੈ ਨਾ, ਉਹ 4 ਮੀਲ ਸਫ਼ਰ ਸੀਗਾ। ਨਹੀਂ, ਜਿਹੜਾ 57 ਵਾਲਿਆਂ ਨੇ ਭਜਾਇਆ ਸੀ ਉਹਦੀ ਗੱਲ ਕਰਦੇ ਹਾਂ, ਉਦੋਂ ਰੇੜਾ ਭਜਾਇਆ ਸੀ ਕਿ ਗੱਡੀ ਭਜਾਈ ਸੀ? ਰੇੜੇ ਸੀਗੇ, 2 ਸਵਾਰਾਂ ਵਾਲੇ। ਹਾਂ, 2 ਸਵਾਰਾਂ ਵਾਲੇ। ਅੱਛਾ ਜੀ, 1 ਸਵਾਰ ਮਗਰ ਮਹਿਲ ਲਿਆ ਜੀ, ਹਾਂਜੀ, ਭਜਾਏ, ਉਹ ਬੈਲ ਸਾਡੇ ਜਿੱਤ ਗਏ। ਅੱਛਾ ਜੀ, ਫਿਰ ਉਸ ਤੋਂ ਬਾਅਦ ਜੀ? ਉਸ ਤੋਂ ਬਾਅਦ ਜੀ ਫਿਰ ਗਾਮੇ ਨੇ, 50 ਵਾਲੇ ਗਾਮੇ ਨੇ, ਹਾਂਜੀ, ਅਤੇ ਬਰਕਤ 57 ਵਾਲੇ ਨੇ, ਹਾਂਜੀ, ਇਹਨਾਂ ਨੇ 2 ਬੈਲ ਬਹੁਤ ਕੱਦਾਂ ਵਾਲੇ ਖੂਬਸੂਰਤ ਬੈਲ ਸੀਗੇ ਜੀ, ਉਹ ਤਿਆਰ ਕੀਤੇ। ਅੱਛਾ ਜੀ, ਉਹ ਇਹਨਾਂ ਨੇ ਬਹੁਤ ਮਿਹਨਤ ਕੀਤੀ, ਬੜੀ ਮਿਹਨਤ ਕਰਕੇ ਤਿਆਰ ਕਰਕੇ ਫਿਰ ਸਾਨੂੰ ਇੱਥੇ ਆ ਕੇ ਬੁਲਾਇਆ, ਅਤੇ ਅਸੀਂ ਹੁਣ ਤਿਆਰ ਹਾਂ ਭੱਜਣਾ ਫਿਰ। ਅੱਛਾ, ਉਹ ਸਾਲ ਵਕਫਾ ਪੈ ਗਿਆ ਸੀਗਾ। ਠੀਕ ਜੀ, ਉਹ ਬਖਸ਼ੇ ਤੋਂ ਬਾਅਦ ਜੀ ਫਿਰ ਉਹ ਬੈਲ ਉਹਨਾਂ ਨੇ ਭਜਾਏ। ਫਿਰ ਉਹ ਕਿਹੜੀ ਜਗ੍ਹਾ ਭਜਾਏ ਜੀ? ਉਹਦੇ ਖੀਖੇ ਤੋਂ ਪੀਰ ਮਹਿਲ, ਫਿਰ ਉਸੇ ਜਗ੍ਹਾ 'ਤੇ, ਉਸੇ ਚਾਲ ਪਰ। ਠੀਕ ਜੀ, ਉਸੇ ਚਾਲ 'ਤੇ ਹੀ ਉੱਥੇ ਟਾਈਮ ਦਿਆ ਜੀ। ਹਾਂਜੀ, ਪਹਿਲੀ ਜਿਹੜੀ ਦੌੜ ਦੌੜੀ ਸੀਗੀ ਉਹ 13.5 ਮਿੰਟਾਂ ਹੀ ਦੌੜੀ ਸੀ ਜੀ। ਅੱਛਾ ਜੀ, 13.5 ਮਿੰਟਾਂ 'ਚ? ਠੀਕ ਜੀ, ਜਿਹੜੀ ਦੂਸਰੀ ਦੌੜ ਦੌੜੀ ਉਹ 11.5 ਮਿੰਟਾਂ 'ਚ। ਅੱਛਾ ਜੀ, ਅਤੇ ਫਿਰ ਤੁਸੀਂ ਵਿਨਰ ਹੋਏ ਜੀ ਜਿੱਤੋ ਜੀ? ਮੇਰੇ ਨਾਲ ਜਿਹੜਾ ਸਵਾਰ ਸੀਗਾ ਨਾ, ਉਹ 24 ਚੱਕ ਦਾ ਰਾਜ ਸਾਦਿਕ, ਉਹਨੂੰ ਮੈਂ ਨਾਲ ਬਹਾਲ ਲਿਆ। 24 ਕਮਾਲੀਆ ਲੱਗ ਗਏ ਜਿਹੜੀ ਜੀ? ਇੱਧਰ 24 23 24। ਅੱਛਾ ਜੀ,
ਸ਼ੋਰਕੋਟ ਰੋਡ 'ਤੇ। ਅੱਛਾ ਜੀ। ਉਹਨੂੰ ਮੈਂ ਨਾਲ ਬਹਾਲ ਲਿਆ। ਉਹ ਬੰਦਾ ਪੂਰਾ ਸੂਰਤ ਸੀਗਾ, ਸਾਡੇ ਰਸਤੇ 'ਚ ਆਉਂਦਿਆਂ ਨੇ ਉਹ ਮੋਹਰੇ ਲੱਗ ਗਿਆ ਸਾਡੇ। ਦੋ ਵਾਰੀ ਬੈਲਾਂ ਨੇ ਮੁਕਾਬਲਾ ਕੀਤਾ ਸਾਵਾਂ ਸਿਰ ਕਰਕੇ ਨਾ। ਜਦੋਂ ਸਾਵਾਂ ਸਿਰ ਕਰ, ਇੱਕ ਸੀਗਾ ਜੀ ਇੱਥੋਂ ਨੰਗਲਾਂ ਦਾ, ਹਾਂਜੀ, ਸਦੀਕ ਸਦੀਕ ਨਾਂ ਦਾ ਬੰਦਾ ਸੀਗਾ, ਉਹਦਾ ਮੁੰਡਾ ਸੀਗਾ ਜੀ ਬਹੁਤ ਹੁਸ਼ਿਆਰ। ਅੱਛਾ ਜੀ। ਉਹ ਮੋਟਰਸਾਈਕਲ 'ਤੇ ਬੈਠਾ, ਉਹਨੇ ਸਾਡੇ ਬੈਲਾਂ ਦੇ ਮੋਹਰੇ ਲਿਆ ਕੇ ਬੋਲਟ ਲਾ ਦਿੱਤੇ। ਅੱਛਾ ਜੀ। ਉਹ ਮੋਹਰੇ ਬੋਲਟ ਲਾਇਆ, ਬੋਲਟ ਨੇ ਇੱਕ ਚੱਕ ਲਿਆ, ਪਿੱਛੇ ਹਟ ਗਿਆ ਉਹ। ਅੱਛਾ ਜੀ। ਫਿਰ ਪਿੱਛੇ ਲੱਗ ਗਏ, ਫਿਰ ਦੁਬਾਰਾ ਬੋਲਟ ਨੇ ਨਿਕਲਣ ਦੀ ਹਿੰਮਤ ਨਾ ਕੀਤੀ। ਉਹ ਮੇਰੇ ਨਾਲ ਦਾ ਜਿਹੜਾ ਸਾਧਕ ਸੀਗਾ ਨਾ, ਪੂਰਾ ਸੂਰੇ ਬੰਦਾ ਜਿਹੜਾ 24 ਦਾ ਸੀ ਜੀ, ਜਿਹੜਾ 24 ਦਾ ਸੀਗਾ, ਆਖਰੀ ਜੀ ਮੋਹਰੇ ਮਰਬੇ ਰਹਿ ਗਏ ਸਾਢੇ ਕੁ ਦਿਨ ਬਾਕੀ। ਅੱਛਾ ਜੀ। ਸਫ਼ਰ ਅਤੇ ਬੋਲਟ ਸਾਡੇ ਪਿੱਛੇ ਲੱਗੀ ਉਹ ਗੱਡੀ ਦੇ ਨਾਲ, ਹਾਂਜੀ, ਮੁਕਾਬਲਾ ਨਾ ਕਰ ਨਿਕਲਣਾ। ਮੈਂ ਫਿਰ ਜੀ ਪਿੱਛੇ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ, ਹਾਂਜੀ, ਮੋਟਰਸਾਈਕਲ ਗੱਡੀਆਂ ਜੇ ਉਹ ਬੜੀ ਟ੍ਰੈਫਿਕ ਸੀ। ਮੈਂ ਫਿਰ ਜੀ ਉੱਤਰ ਕੇ ਛਾਲ ਮਾਰੀ, ਛਾਲ ਮਾਰ ਕੇ ਨਾ ਇੱਕ ਬੈਲ ਉੱਪਰਲੇ ਬੈਲ ਨੂੰ, ਅੰਦਰਲਾ ਬੈਲ ਸਾਡਾ ਬਹੁਤ ਜ਼ਿਆਦਾ ਸੀਗਾ। ਅੱਛਾ ਜੀ। ਉਹ ਉਤਲੇ ਬੈਲ ਨੂੰ ਕੱਢਿਆ, ਉਹਦੇ ਛੇੜਗਾ ਤੁਸੀਂ, ਉਹਦੇ ਬਰਾਬਰ ਹੋ ਗਏ ਨਾ ਜੀ ਦੋ ਠੋਕੀਆਂ, ਹਾਂਜੀ, ਉਹ ਬੈਲ ਬਰਾਬਰ 'ਤੇ ਲੱਗ ਗਿਆ ਗੱਡੀਆਂ। ਇੱਦਾਂ ਰੇੜੇ ਤੋਂ ਉੱਤਰ ਕੇ ਬੈਲ ਨੂੰ ਛੇੜਨਾ, ਇਹ ਫੌਲ ਨਹੀਂ ਸੀ ਜੀ? ਨਹੀਂ, ਫੌਲ ਨਾ ਸਰ। ਅੱਛਾ ਜੀ। ਬੈਲ ਨਿਕਲ ਕੇ ਬਰਾਬਰ ਹੋ ਗਿਆ ਜੀ, ਜਦੋਂ ਰੇੜੇ ਦੋਵੇਂ ਬਰਾਬਰ ਹੋ ਗਏ ਨਾ, ਮੈਂ ਉਹਨਾਂ ਦੇ ਰੇੜੇ ਨੂੰ ਹੱਥ ਪਾ ਲਿਆ। ਅੱਛਾ ਜੀ। ਅਤੇ ਉਹਦੇ ਪਰ ਭਾਰ ਥੋੜ੍ਹਾ ਜਿਹਾ ਹੋਰ ਵਧੇ, ਖਿੱਚਣ ਦਾ ਵੀ ਚਾਰਾ ਕੀਤਾ। ਉਹ ਬੈਲ ਦਾ ਜੀ ਮੁਕਾਬਲੇ 'ਚ ਭੱਜਦੇ ਗਏ, ਸਾਡੇ ਬੈਲਾਂ ਨੇ ਅੱਧਾ ਜਿਸਮ ਜਿਹੜਾ ਆਪਣਾ ਨਾ ਉਹਨਾਂ ਕੋਲੋਂ ਅੱਗੇ ਕੱਢ ਲਿਆ। ਅੱਛਾ ਜੀ। ਮੈਂ ਫਿਰ ਉਹ ਰੇੜਾ ਛੱਡ ਕੇ ਉਹਨਾਂ ਦਾ ਜਿਹੜਾ ਨਾ, ਹਾਂਜੀ, ਆਪਣੇ ਰੇੜੇ ਨੂੰ ਹੱਥ ਪਾਇਆ, ਠੀਕ ਜੀ, ਅਤੇ ਮੈਂ ਕੋਸ਼ਿਸ਼ ਕਰਾਂ ਉੱਤੇ ਬਹਿ ਜਾਵਾਂ। ਅੱਛਾ ਜੀ। ਉਸ ਵਕਤ ਸਾਡੇ ਬੈਲ ਸਾਰੇ ਅੱਗੇ ਨਿਕਲ ਗਏ ਸੀ। ਅੱਛਾ ਜੀ। ਮੈਂ ਦੋ ਕੁ ਵਾਰੀ ਚਾਰਾ ਕੀਤਾ, ਹਾਂਜੀ, ਛਾਲ ਮਾਰਨ ਦਾ, ਹਾਂਜੀ, ਪਰ ਮੈਨੂੰ ਮਲੂਮ ਹੈ ਵਿੱਚ ਰੇੜੇ 'ਤੇ ਨਹੀਂ ਪਹੁੰਚ ਜਾਣਾ। ਅੱਛਾ ਜੀ। ਆਖਰੀ ਮੈਂ ਉਹਨੂੰ ਸਾਦਕੇ ਨੂੰ ਆਖਿਆ, ਮੈਂ ਕਿਹਾ ਸਾਦਕਾ ਤਕੜਾ ਹੋ ਜਾ, ਹੁਣ ਤੂੰ ਮੋਹਰੇ ਲੰਘ ਗਿਆ, ਗੇਮ ਤੁਹਾਡੇ ਹੱਥ 'ਚ ਹੀ ਹੈ, ਸਾਡੇ ਹੱਕ 'ਚ ਹੋ ਗਈ ਹੈ। ਹਾਂਜੀ। ਮੋਹਰੇ ਮਰਬੇ ਰਹਿ ਗਏ ਸੀ ਕੋਈ ਡੂਢ ਕੁ ਮਰਬਾ। ਅੱਛਾ ਜੀ। ਉੱਥੇ ਸੀਗੀ ਇੱਕ ਪੁੜੀ ਆਉਂਦੀ, ਪੁੜੀ, ਹਾਂਜੀ, ਮੈਂ ਤਾਂ ਜੀ ਸਹੀ ਗੱਲ ਪਿੱਛੇ ਇੰਨੀ ਟ੍ਰੈਫਿਕ ਦੇਖ ਕੇ ਨਾ, ਮੇਰਾ ਤਾਂ ਪਿੰਜੂ ਕੱਢ ਦੇਣਾ, ਮੈਂ ਇੰਝ ਪਾਸੇ ਨੂੰ ਉੱਤਰ ਗਿਆ। ਅੱਛਾ ਜੀ। ਉਸ ਵਕਤ ਮੈਂ ਥੱਕ ਗਿਆ ਸੀ, ਭੱਜਿਆ ਵੀ ਇੱਕ ਡੇਢ ਕੁ ਮਰਬਾ ਪਾਸੇ ਨਿਕਲ ਗਿਆ ਜੀ। ਉਸ ਸਾਧਕ ਕੋਲੋਂ ਬੈਲ ਨਾ ਸੰਭਾਲ ਹੋਏ, ਬੈਲ ਆਖਰੀ ਉੱਥੇ ਸਿਰੇ ਜਾ ਕੇ ਨਾ ਫਿਰ ਥੋੜ੍ਹੇ ਜਿਹੇ ਹਾਰ ਗਏ। ਅੱਛਾ ਜੀ। ਸਾਡੇ ਬੈਲ ਹਾਰ ਗਏ ਜੀ। ਅੱਛਾ। ਪੈਰ ਪਿੱਛੇ ਹੋ ਗਏ ਜੀ? ਹਾਂ, ਬੈਲ ਪਿੱਛੇ ਹੋ ਗਏ। ਅੱਛਾ। ਉਹ ਸਾਧਕ ਦੀ ਨਾ ਸੰਭਾਲ ਹੋਏ ਜੀ, ਪਿੱਛੇ ਹੋ ਗਏ, ਦੌੜ ਉਹਨੇ ਜਿੱਤ ਲਈ ਜੀ। ਗਾਮੇ ਨੇ ਅਤੇ ਆਪਣੇ ਬਰਕਤ ਨੇ। ਅਤੇ ਫਿਰ ਬਾਬਾ ਜੀ ਕਿਹਾ ਜਾਂਦਾ ਕਿ ਆ ਜਿਹੜਾ ਰੇੜੇ 'ਤੇ ਹੁਣ ਦੌੜ ਹੁੰਦੀ ਹੈ ਜੀ, ਹਾਂਜੀ, ਇੱਥੇ ਉਦੋਂ ਦੋ ਸਵਾਰ ਸੀਗੇ ਅਤੇ ਇੱਕ ਸਵਾਰ ਤੁਸੀਂ ਕੀਤਾ ਜੀ? ਹਾਂਜੀ, ਇੱਕ ਸਵਾਰ ਉਹ ਅਸੀਂ ਇਸ ਤਰ੍ਹਾਂ ਕੀਤਾ ਜੀ। ਹਾਂਜੀ। ਪਹਿਲਾਂ ਗਏ ਜੀ ਪੰਜਾਬ ਫੈਸਲਾਬਾਦ। ਅੱਛਾ। ਲਾਠੀਆਂ ਵਾਲੇ ਮੈਦਾਨ ਸੀਗਾ ਪਿੰਡ ਦੇ ਨਾਲ, ਬਹੁਤ ਚੰਗਾ ਮੈਦਾਨ, ਸੇਠ ਸਾਹਿਬ ਦੀ ਮੇਜ਼ਬਾਨੀ 'ਚ ਹੁੰਦਾ ਹੋਣਾ ਜੀ ਉਸ ਇਲਾਕੇ 'ਚ, ਸੇਠ ਸਾਹਿਬ ਦੇ ਇਲਾਕੇ 'ਚ ਜਾ ਕੇ ਲਾਠੀ। ਹਾਂ, ਸੇਠ ਸਾਹਿਬ ਦੇ ਇਲਾਕੇ। ਉਦੋਂ ਸੇਠ ਦੇ ਬੈਦ ਵੀ ਬੜੇ ਅਰੂਜ 'ਚ, ਇੱਕ ਉੱਥੇ ਹੋਰ ਸੀਗਾ ਜੀ ਪ੍ਰੋਫੈਸਰ, ਪ੍ਰੋਫੈਸਰ ਦੇ ਬੈਲ ਬਹੁਤ ਚੰਗੇ ਭੱਜਦੇ ਸੀ। ਅੱਛਾ ਜੀ। ਉਹ ਬੈਲ ਭਜਾਉਣ ਲੱਗਿਆ ਜੀ, ਮੇਰੇ ਮਗਰ ਇੱਕ ਸਵਾਰ ਸੀਗਾ ਸਾਡਾ ਆਪਣਾ ਬੰਦਾ, ਆ ਬਸ਼ੀਰ, ਰਾਣਾ ਬਸ਼ੀਰ। ਅੱਛਾ ਜੀ। ਉਦੋਂ ਪ੍ਰੈਣਾ ਪਿਛਲੇ ਸਵਾਰ ਕੋਲ ਹੁੰਦੀਆਂ ਸੀਗੀਆਂ। ਠੀਕ ਜੀ। ਜਦੋਂ ਬੈਲ ਭੱਜੇ ਨਾ, ਮੈਂ ਤਿੰਨਾਂ ਚੌਂ ਕਿਲਿਆਂ ਦਾ ਕਿ ਪਿੱਛੇ ਨਜ਼ਰ ਮਾਰੀ ਬੰਦਾ ਕੋਈ ਨਾ। ਅੱਛਾ ਜੀ। ਉਹ ਪ੍ਰੈਣਾ ਲੈ ਗਈ, ਪਤਾ ਨਹੀਂ ਉਸ ਆਖਿਆ ਮੈਂ ਡਿੱਗ ਪਿਆ। ਹਾਂਜੀ। ਡਿੱਗਾ ਜਾਂ ਉੱਤਰ ਗਿਆ ਜਾਂ ਕੀ ਹੋਇਆ, ਉਹ ਲੈ ਗਿਆ ਜੀ, ਬੈਲ ਸਾਡੇ ਜਿੱਤ ਗਏ। ਹਾਂਜੀ। ਸਾਡੇ ਨਾਲ ਲੱਗੇ ਸੀਗੇ ਜੀ ਉਹ ਪ੍ਰੋਫੈਸਰ ਵਾਲੇ ਬੈਲ। ਅੱਛਾ ਜੀ। ਫਾਈਨਲ 'ਚ ਵੀ ਲੱਗੇ ਸੇਠ ਵਾਲੇ। ਅੱਛਾ ਜੀ। ਜਦ ਸੇਠ ਵਾਲੇ ਬੈਲ ਲੱਗੇ, ਮਗਰਲਾ ਬੰਦਾ ਚੌਂ ਕਿਲਿਆਂ ਦੇ ਆ ਕੇ ਦੇਖਿਆ ਕੋਈ ਨਹੀਂ, ਉਹੀ ਫਿਰ ਵਾਲਿਆ। ਬਾਬਾ ਜੀ ਪੰਧ ਕਿੰਨਾ ਸੀ ਲਾਠੀਆਂ ਵਾਲੇ ਜੀ ਦੌੜ ਦਾ? ਸਾਢੇ ਨੌ ਕਿਲੇ। ਸਾਢੇ ਨੌ ਕਿਲੇ। ਸਾਢੇ ਨੌ ਕਿਲੇ। ਅੱਛਾ ਜੀ। ਫਿਰ ਬੰਦਾ ਕੋਈ ਨਾ। ਅੱਛਾ ਜੀ। ਅਖੀਰ ਬੈਲ ਮੁਕਾਬਲੇ ਜੇ ਲੱਗੇ, ਮੈਂ ਫਿਰ ਇੱਕ ਬੈਲ ਜਿਹੜਾ ਕੱਟ ਸਕਾ ਨਾ ਜੀ, ਉਹਦੀ ਪੁੱਛਲ 'ਤੇ ਦੰਦੀ ਵੱਢੀ। ਅੱਛਾ ਜੀ। ਉਹ ਦੰਦੀ ਵੱਢ ਕੇ
ਉਹਨੇ ਜੰਗੀ ਮਨਾਈ ਚੱਪੇ ਦੇ ਬੈਲ ਸਾਡੇ ਜਿੱਤ ਗਏ। ਠੀਕ ਜੀ, ਉਹ ਕੋਈ ਆਈਡੀਆ ਹੈ ਜੀ ਉਦੋਂ ਟਾਈਮ ਕਿੰਨੇ 'ਚ ਪਹੁੰਚੇ ਤੁਸੀਂ ਜੀ? ਉਸ ਵਕਤ 9.5 ਕਿੱਲਿਆਂ ਦਾ ਟਾਈਮ ਤਕਰੀਬਨ 49 ਸੈਕਿੰਡ ਹੁੰਦਾ ਸੀ ਜੀ। 49 ਸੈਕਿੰਡ 49 ਸੈਕਿੰਡ ਹਾਂ ਜੀ। ਅੱਛਾ ਜੀ, ਉਸ ਤੋਂ ਬਾਅਦ ਦੌੜ ਸੀ ਅਗਲੇ ਜੀ ਮੱਦੇ ਪਰ। ਅੱਛਾ ਜੀ, ਇਸ ਮੱਦੇ ਪਰ ਹਾਂਜੀ ਮੱਦੇ ਪਰ ਫਿਰ ਭਜਾਉਣ ਲੱਗੇ ਹਾਂ ਜੀ। ਫਿਰ ਉਹੀ ਬੰਦਾ ਮਗਰ ਬਹਾਲਿਆ। ਅੱਛਾ, ਬਸ਼ੀਰ ਜੀ। ਬਸ਼ੀਰ ਜਦੋਂ ਉਹਨੂੰ ਬਹਾਲਿਆ, ਜਦ 3-4 ਕਿੱਲਿਆਂ 'ਤੇ ਆ ਕੇ ਦੇਖਿਆ ਬੰਦਾ ਕੋਈ ਨਾ। ਅੱਛਾ ਜੀ, ਉਹ ਕਿੱਧਰ ਗਿਆ ਜੀ? ਉਹ ਫਿਰ ਹੁਣ ਉਹ ਤਾਂ ਕਹਿੰਦਾ ਮੈਂ ਡਿੱਗ ਪਿਆ। ਹਾਂਜੀ, ਮੈਂ ਡਿੱਗ ਪਿਆ, 3 ਦੌੜਾਂ ਮੈਂ ਡਿੱਗਿਆ। ਅਤੇ ਸਾਡੇ ਭਾਂਦਾ ਐਂ ਮਲੂਮ ਹੋਇਆ ਵੀ ਉਹ ਚੰਗਾ ਭਲਾ ਸਵਾਰ, ਉਹ ਵੀ ਚੰਗਾ ਭਲਾ ਸਵਾਰ ਸੀਗਾ ਅਤੇ ਉਹ ਜਾਣ ਕੇ ਛਾਲ ਮਾਰਦਾ ਰਿਹਾ। ਅੱਛਾ ਜੀ, ਅਖੀਰ ਖਾ ਲਈ ਅਸੀਂ, ਸਾਡੇ ਬੈਲਾਂ ਨੇ ਦੌੜ ਫਿਰ ਜਿੱਤ ਲਈ। ਅੱਛਾ ਜੀ, ਉਹ ਵੀ ਦੌੜ ਜਿੱਤ ਲਈ ਜੀ। ਠੀਕ, ਉਹ ਦੌੜ ਜਿੱਤ ਲਈ ਜੀ। ਉਸ ਤੋਂ ਬਾਅਦ ਫਿਰ ਰਿਵਾਜ਼ ਹੋ ਗਿਆ ਇਕੱਲੇ ਇਕੱਲੇ ਸਵਾਰ ਦਾ ਪਜਾਣਾ। ਮੱਦੇਪੁਰ ਵਾਲੀ ਦੌੜ ਤੋਂ ਬਾਅਦ ਇਕੱਲਾ ਸਵਾਰ ਹੋ ਗਿਆ। ਅੱਛਾ, ਉਦੋਂ ਤਾਂ ਇਕੱਲਾ ਹੀ ਆ ਰਿਹਾ ਜੀ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਨਾ 2-3 ਦਫਾ ਤਕੱਬਰ ਕੀਤਾ ਨਾਲ ਮਗਰ ਸਵਾਰ ਚਾੜ ਲੈਣਾ। ਅੱਛਾ ਜੀ, ਉਹ ਜਿੰਨੀ ਵਾਰ ਸਵਾਰ ਚਾੜਿਆ ਉਨੀਆਂ ਦੌੜਾਂ ਹਰੇ। ਅਸੂਲ ਖੁਦ ਬਣਾਇਆ, ਜਦੋਂ ਅਸੂਲ ਦੀ ਪਾਸਦਾਰੀ ਨਹੀਂ ਕੀਤੀ ਤੇ ਉਹਦਾ ਉਹ ਆਪਣੇ ਨੁਕਸਾਨ ਖੁਦ ਨੂੰ ਹੋਇਆ ਜੀ। ਖੁਦ ਨੁਕਸਾਨ ਉਠਾਇਆ। ਉਹ 12,000 ਦੀ ਦੌੜ, 14,000 ਦੀ ਦੌੜ, ਉਹ ਫਖਰ ਵੀ ਬਹੁਤ ਮਾਰ ਲੈਂਦਾ ਸੀਗਾ ਨਾ ਜੀ। ਉਹ 12-14 ਹਜ਼ਾਰ ਦੀ ਦੌੜ ਉਹ ਹਰਾਉਂਦੇ ਰਹੇ ਜੀ। ਅੱਛਾ, ਉਦੋਂ ਨਾਮ 12-14 ਹਜ਼ਾਰ ਹੁੰਦਾ ਸੀ ਜੀ ਦੌੜ ਦਾ? ਕੋਈ ਨੋਨ ਹਾਂਜੀ ਐਵੇਂ ਦੌੜ ਕਹਿਣਾ ਆਪ ਕੌਣ ਮੇਰਾ ਲੱਗ ਲਓ ਨਾਮ ਨੂਮ ਕੋਈ ਨਹੀਂ ਸੀ ਜੀ। ਮੈਂ ਰੱਖਿਆ ਸੀਗਾ ਜੀ 10,000 ਰੁਪਈਆ। ਇੱਕ ਦਫਾ ਰੱਖਿਆ ਜੀ 2,000 ਇਨਾਮ। ਅੱਛਾ ਜੀ, 2,000 ਤੇ ਮੇਰੇ ਨਾਲ ਭੱਜਾ ਜੀ ਲਿਆਕਤ 57 ਵਾਲਾ। ਮੈਂ ਜਿਹੜੇ ਅਸਲ ਬੈਲ ਸੀਗੇ ਨਾ ਭਜਾਏ, ਹੋਰ ਨਵਾਂ ਬੈਲਾ ਪਾਇਆ ਜੀ। ਉਦੋਂ ਮੇਰੇ ਕੋਲੋਂ ਲਿਆਕਤ ਜਿੱਤ ਗਿਆ ਜੀ। ਉੱਥੇ ਰੈਫਰੀ ਸੀਗਾ ਜੀ ਚੌਧਰੀ ਅਸ਼ਰਫ ਜੋੜਾ ਤੇਜ ਵਾਲਾ। ਅੱਛਾ ਜੀ, ਉਹ ਦੌੜ ਜੀ ਬੰਦੇ ਤਾਂ ਕਹਿੰਦੇ ਤੂੰ ਜਿੱਤ ਗਿਆ। ਚੌਧਰੀ ਅਸ਼ਰਫ ਨੇ ਹਰਾਤਾ। ਉਹ ਜਨਾਬ 20 ਸਾਲ ਬਾਅਦ ਹੁਣ ਉਹਨੇ ਆਖਿਆ ਤੈਨੂੰ 2 ਦੌੜਾਂ ਹਰਾਇਆ ਕਿ ਨਾ ਹਰਾਇਆ? ਦੁਬਾਰਾ ਅਗਲੀ ਦੌੜ ਸੀਗੀ ਜੀ, ਮੈਂ 10,000 ਰੱਖਿਆ ਸੀਗਾ। ਹਾਂਜੀ, ਮੈਂ 10,000 ਰੱਖਦਾ, 2,000 ਐਂਟਰੀ। ਉਹ ਮਾਸਟਰ ਜਵੇਦ ਚੂੜਵਾਲੇ ਵਾਲਾ ਭੱਜਾ ਜੀ। ਠੀਕ ਜੀ, ਉਦੋਂ ਗੱਡੀਆਂ ਕਿੰਨੀਆਂ ਹੋਈਆਂ ਸੀ 10,000 ਨਾਮ 'ਚ ਜੀ? 2,000 ਐਂਟਰੀ, 2,000 ਐਂਟਰੀ ਗੱਡੀਆਂ। ਫਿਰ ਅਸੀਂ 2 ਪਾਈਆਂ ਜੀ, ਉਹਨਾਂ ਦੀ ਇੱਕੋ ਗੱਡੀ ਸੀ। 3 ਗੱਡੀਆਂ ਟੋਟਲ ਸੀ? 3 ਗੱਡੀਆਂ ਪਈਆਂ ਟੋਟਲ, 3 ਮੁਰੱਬੇ ਦੀ ਦੌੜ ਸੀ। ਅੱਛਾ ਜੀ, ਉਹ ਫਿਰ ਇੱਕੋ ਫਾਈਨਲ ਹੀ ਹੋ ਗਿਆ ਜੀ ਦੌੜ ਦਾ? ਇੱਕੋ ਫਾਈਨਲ। ਉਹ ਫਿਰ ਸਾਡੀ ਦੌੜ ਹਾਰ ਗਈ ਜੀ। ਉਹ 20 ਸਾਲ ਬਾਅਦ ਅਗਲੇ ਦਿਹਾੜੇ ਚੌਧਰੀ ਅਸ਼ਰਫ ਨੇ ਆਖਿਆ ਤੈਨੂੰ 2 ਦੌੜਾਂ ਹਰਾਇਆ ਕਿ ਨਾ ਹਰਾਇਆ? ਮੈਂ ਕਿਹਾ ਬਿਲਕੁਲ, ਮੈਂ ਕਬੂਲ ਕਰਦਾ ਹਰਾਇਆ। ਅੱਛਾ ਜੀ, ਉਹਨੇ ਉਹ ਦੌੜਾਂ ਹਰਾਈਆਂ, ਉਹ ਮੈਨੂੰ ਉਦੋਂ ਜਿਤਾਈਆਂ, ਹਾਲਾਂਕਿ ਬੈਲ ਕੋਲ ਕੋਈ ਨਹੀਂ। ਮੁੜ ਕੇ ਗਏ ਹਾਂ ਜੀ ਸਾਵੜ ਦੇ ਜਨਾਜ਼ੇ ਦੇ, ਅਸੀਂ ਆ ਕੇ ਬਹਿ ਗਏ ਅਮੀਨ ਦੇ ਕੋਲ, ਚੌਧਰੀ ਅਮੀਨ ਕੋਲ। ਅੱਛਾ, ਉਹ ਵਿਚਾਰੇ ਹਮ ਉਮਰ ਮੇਰੇ ਸਿਆਣੇ ਹੋਏ ਹੋਏ, ਉਹਨੇ ਆਖਿਆ ਤੈਨੂੰ 2 ਦੌੜਾਂ ਦਾ ਹਰਾਇਆ ਨਾ? ਮੈਂ ਬਿਲਕੁਲ ਹਰਾਇਆ। ਉਹਨਾਂ ਦੀ ਇੱਥੇ ਪੀਰ ਮੱਲ ਚੈਲੇਂਜ ਦੀ ਦੌੜ ਸੀਗੀ, ਨਮਾਇਸ਼ੀ ਦੌੜ, ਉਹ ਸਾਡੇ ਬੱਚੇ ਸੀਗੇ, ਉਹਨਾਂ ਕੋਲੋਂ ਮੈਨੂੰ ਹਰਾ